ਜੇ ਅੱਜ ਕਿਸੇ ਕੋਈ ਮਿਲੀਅਨ ਤੋਂ 2 ਮਿਲੀਅਨ ਡਾਲਰ ਦੇ ਵਿੱਚ ਆ, ਉਹਦੇ ਵਾਸਤੇ ਆਈਡੀਅਲ ਇਨਵੈਸਟਮੈਂਟ ਪ੍ਰਾਪਰਟੀ ਕਿਹੜੀ ਹੈਗੀ ਆ? Even it is safe, very safe investment, but it is also more headache investment. Cap rate GTA ਦੇ ਵਿੱਚ ਤੁਹਾਨੂੰ ਸਭ ਤੋਂ ਥੋੜਾ cap rate ਮਿਲੇਗਾ। ਮੈਨੂੰ ਕੀ ਲੱਗਦਾ ਵੀ ਇਸ ਵੇਲੇ ਗੁੱਡ ਡੀਲਸ ਹੈ ਜਿਹੜੀਆਂ ਕਮਰਸ਼ੀਅਲ ਸਾਈਡ ਉਹ ਮਾਰਕੀਟ 'ਚ ਅਵੇਲੇਬਲ ਹੈਗੀਆਂ। ਜੇ ਅੱਜ ਦੇ ਟਾਈਮ ਦੇ ਵਿੱਚ ਕਿਸੇ ਚੀਜ਼ 'ਚ ਕੰਮ ਕਰਨਾ ਹੈ ਤਾਂ CMSC could be an amazing opportunity for people. ਕਈ ਵਾਰ ਬੰਦੇ ਪੁੱਛਦੇ ਇਹ ਕਿਉਂ ਸੈਲ ਕਰ ਰਹੇ? ਦੇਖੋ people are selling regardless. ਇਨਵੈਸਟਮੈਂਟ ਹੈ ਨਾ, ਉਹ ਸ਼ੌਂਕ ਨਹੀਂ ਹੈਗਾ, ਉਹ ਮਜਬੂਰੀ ਹੈ। ਮਾਰਕੀਟ ਦੀ ਅਨਸਰਟੇਨਟੀ ਕਰਕੇ ਅਜੇ ਸਲੋ ਹੈ ਐਂਡ ਅਜੇ ਕੋਈ ਕਲੀਅਰ ਇਸ ਦੇ ਉੱਤੇ ਟਾਈਮਲਾਈਨ ਨਹੀਂ ਹੈ ਕਿ ਸਪੈਸ਼ਲੀ ਰੈਜ਼ੀਡੈਂਸ਼ੀਅਲ ਵਾਲੀ ਜਿਹੜੀ ਹੈ ਕਿ ਉਹ ਕਦੋਂ ਤੋਂ ਮੂਵ ਅਪ ਹੋਣੀ ਸ਼ੁਰੂ ਕਰਦੀ ਹੈ। ਮੈਂ ਆਪਣੇ ਐਕਸਪੀਰੀਅੰਸ ਦੀ ਗੱਲ ਕਰਾਂ, ਮੈਂ ਥੋੜੀ ਜਿਹੀ ਟਰੈਕਸ਼ਨ ਦੇਖ ਰਿਹਾ ਆਪਣਾ ਇਲੈਕਸ਼ਨਸ ਤੋਂ ਬਾਅਦ ਤੇ ਚਾਈਨਾ ਤੇ US ਦਾ ਜਿਹੜਾ ਆਪਣਾ ਟ੍ਰੇਡ ਵਾਰ ਸੀ, ਕਹਿ ਲਓ 10% ਤੇ ਉਹਨਾਂ ਦਾ ਜਿਹੜਾ ਟੈਰਿਫ ਲਾਏ ਸੀ ਉਹ ਘਟਾਏ ਚਾਈਨਾ ਤੇ, ਚਾਈਨਾ ਨੇ ਵੀ ਆਪਣੀ ਤਰਫ ਤੋਂ ਘਟਾਏ। ਉਸ ਤੋਂ ਬਾਅਦ ਹੁਣ ਜਿਵੇਂ ਸਾਡੇ ਏਰੀਆ 'ਚ ਵੀ ਤਕਰੀਬਨ ਜਿਹੜੇ ਘਰ ਹੈਗੇ ਆ ਉਹ 2 ਮਿਲੀਅਨ ਪਲੱਸ ਦੇ ਹੈਗੇ, ਜਿਹੜੇ ਪਹਿਲਾਂ ਨਹੀਂ ਵਿਕ ਰਹੇ ਸੀ। ਹੁਣ 2-3 ਪ੍ਰਾਪਰਟੀਜ਼ ਹੈ ਜਿਹੜੀਆਂ ਉਹ 2 ਮਿਲੀਅਨ ਪਲੱਸ ਦੀਆਂ ਵਿਕੀਆਂ, ਤੇ ਇਸ ਕਰਕੇ ਮੇਰੇ ਹਿਸਾਬ ਨਾਲ ਥੋੜੀ ਜਿਹੀ ਪੋਜ਼ਿਟਿਵਿਟੀ ਹੈਗੀ ਹੈ ਪਹਿਲਾਂ ਨਾਲੋਂ। ਨੋ ਡਾਊਟ ਇਟ ਟੇਕਸ ਟਾਈਮ, ਬਟ ਚੀਜ਼ਾਂ ਮੂਵ ਹੋਣ ਲੱਗੀਆਂ। ਉਹ ਸਪ੍ਰਿੰਗ ਮਾਰਕੀਟ ਵੀ ਹੈ, ਸਪ੍ਰਿੰਗ ਮਾਰਕੀਟ ਵੀ ਹੈ। ਦੂਸਰਾ ਇਹ ਵੀ ਪਹਿਲਾਂ ਅਨਸਰਟਨਟੀ ਸੀ, ਦੇਖੋ ਇਲੈਕਸ਼ਨ ਸੀ, ਇਲੈਕਸ਼ਨ ਹੋ ਗਿਆ 29 ਨੂੰ, ਦੈਟ ਇਜ਼ ਵਨ ਥਿੰਗ। ਸੈਕੰਡ ਥਿੰਗ ਜਿਹੜੀ ਟ੍ਰੇਡ ਵਾਰ ਸੀਗੀ ਚਾਈਨਾ ਤੇ US ਦੀ ਸੀ, ਕੈਨੇਡਾ ਨਾਲ ਵੀ ਚੀਜ਼ਾਂ ਸੈਟਲ ਹੋ ਜਾਣਗੀਆਂ। ਤਾਂ ਮੇਰੇ ਹਿਸਾਬ ਨਾਲ ਵੀ ਆਰ ਹੈਡਿੰਗ ਟੁਵਰਡਸ ਅ ਗੁੱਡ ਸਾਈਡ। ਬਟ ਕਿੰਨਾ ਟਾਈਮ ਲੱਗਦਾ, ਦੈਟਸ ਅ ਡਿਫਰੈਂਟ, ਦੈਟਸ ਦ ਓਨਲੀ ਥਿੰਗ। ਪਰ ਅੱਜ ਜਿਹੜਾ ਮੈਂ ਟੌਪਿਕ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ, ਡਿਸਕਸ ਕਰਨਾ ਚਾਹੁੰਦੇ ਆਪਾਂ, ਉਹ ਇਹ ਹੈਗਾ ਵੀ ਦੇਖੋ ਜਿਹੜੇ ਲੋਕਾਂ ਕੋਲ ਅੱਜ ਪੈਸਾ ਹੈਗਾ, ਦੇਖੋ ਮੈਂ ਕਈ ਵਾਰੀ ਕਹਿੰਦਾ ਹੁੰਦਾ ਵੀ ਜਿਹੜੀ ਇਨਵੈਸਟਮੈਂਟ ਹੈ ਨਾ ਉਹ ਸ਼ੌਂਕ ਨਹੀਂ ਹੈਗਾ, ਉਹ ਮਜਬੂਰੀ ਹੈ। ਅੱਜ ਮੇਰੇ ਕੋਲੇ 2 ਮਿਲੀਅਨ ਡਾਲਰ ਪਏ ਹੈ, ਮੈਂ ਕੀ ਕਰਾਂ ਉਹਨੂੰ? ਬੈਂਕ 'ਚ ਰੱਖਾਂ, ਐਕੁਇਟੀ ਚਲਾਵਾਂ, ਰੀਅਲ ਸਟੇਟ ਚਲਾਵਾਂ, ਕੋਈ ਬਿਜ਼ਨਸ ਬਾਏ ਕਰਾਂ, ਕੀ ਕਰਾਂ? ਮੈਂ ਉਹਨੂੰ ਘਰੇ ਤਾਂ ਰੱਖ ਨਹੀਂ ਸਕਦਾ, ਠੀਕ ਹੈ ਨਾ। ਤੇ ਇਸ ਕਰਕੇ ਜਿਹੜੇ ਕੁਛ ਲੋਕ ਇਹੋ ਜਿਹੇ ਹੈਗੇ ਜਿਨ੍ਹਾਂ ਕੋਲ ਪੈਸਾ ਹੈਗਾ, ਉਹ ਜਿਵੇਂ ਵਾਰਨ ਬਫੇ ਕਹਿੰਦੇ ਹੁੰਦੇ ਆ, ਬਾਏ ਲੋ ਸੈਲ ਹਾਈ। ਤਾਂ ਅੱਜ ਬਾਏ ਲੋ ਦਾ ਜਿਹੜਾ ਟਾਈਮ ਆ ਉਹਦਾ ਉਹ ਬੈਨੀਫਿਟ ਲੈਣਾ ਚਾਹੁੰਦੇ ਆ। ਤੇ ਜਿਹੜੇ ਲੋਕਾਂ ਕੋਲ ਅੱਜ ਪੈਸਾ ਹੈਗਾ ਉਹ ਕਿਸ ਤਰ੍ਹਾਂ ਦੇ ਐਸੈਟ 'ਚ ਇਨਵੈਸਟ ਕਰਨ ਤੁਹਾਡੇ ਹਿਸਾਬ ਨਾਲ? ਡੈਫੀਨਿਟਲੀ ਦੇਖੋ ਆਪਾਂ ਦੇ ਰੈਜ਼ੀਡੈਂਸ਼ੀਅਲ ਵਿੱਚ ਵੀ ਤਾਂ ਸਾਨੂੰ ਆਲਰੇਡੀ ਨੋ ਆਪਸ਼ਨਸ ਕੀ ਨੇ। ਦੂਸਰਾ ਜਿਹੜਾ ਹੁੰਦਾ ਕੋਈ ਫਿਕਸਰ ਅਪਰਸ ਨੇ। ਤੀਸਰਾ ਜਿਹੜਾ ਕਮਰਸ਼ੀਅਲ ਹੈ, ਠੀਕ ਹੈ ਜੀ। ਕਮਰਸ਼ੀਅਲ ਵਰਕਸ ਡਿਫਰੈਂਟ। ਕਮਰਸ਼ੀਅਲ ਜਿਹੜਾ ਉਹਦੇ ਤੇ ਇਮੋਸ਼ਨ ਤੇ ਨਹੀਂ ਜ਼ਿਆਦਾ ਚੱਲਦਾ, ਉਹ ਸਪੈਕੂਲੇਸ਼ਨ ਤੇ ਇੰਨਾ ਜ਼ਿਆਦਾ ਨਹੀਂ ਚੱਲਦਾ, ਉਹ ਆਪਣੇ ਫਿਕਸ ਪੈਰਾਮੀਟਰਸ ਨਾਲ ਚੱਲਦਾ ਹੈ, ਕੈਪ ਰੇਟ ਦੇ ਮੁਤਾਬਕ। ਜਿੱਥੇ ਆਪਾਂ ਕਮਰਸ਼ੀਅਲ ਦੀ ਗੱਲ ਕਰ ਰਹੇ ਆਪਾਂ ਰੈਜ਼ੀਡੈਂਸ਼ੀਅਲ ਕਮਰਸ਼ੀਅਲ ਦੀ ਗੱਲ ਕਰ ਰਹੇ ਹਾਂ ਕਿ ਕਮਰਸ਼ੀਅਲ ਦੀ ਗੱਲ ਕਰ ਰਹੇ ਹਾਂ, ਬਿਜ਼ਨਸ ਕਮਰਸ਼ੀਅਲ? ਨਹੀਂ, ਕਮਰਸ਼ੀਅਲ ਦੇ ਵਿੱਚ ਸਾਰੇ ਆਣਾ ਜੀ। ਕਮਰਸ਼ੀਅਲ ਵੀ ਗੱਲ ਕਰ ਰਹੇ ਹਾਂ। ਹਾਂਜੀ, ਜਿਸ ਕਮਰਸ਼ੀਅਲ ਦੇ ਵਿੱਚ ਅਸੀਂ ਦੇਖ ਰਹੇ ਹਾਂ, ਜੇ ਤੁਸੀਂ ਉਹ ਤਾਂ ਬਹੁਤ ਵਾਸਟ ਹੈ ਕਮਰਸ਼ੀਅਲ ਤਾਂ। ਕਮਰਸ਼ੀਅਲ ਦੇ ਵਿੱਚ ਤੁਸੀਂ ਸਾਰੇ ਜਿਹੜੇ ਪਲਾਜ਼ਾ ਹੈ, ਅਪਾਰਟਮੈਂਟ ਬਿਲਡਿੰਗ ਹੈ, ਗੈਸ ਸਟੇਸ਼ਨ ਹੈ, ਹੋਟਲਸ ਨੇ, ਫਿਰ ਆਪਣਾ ਬਿਜ਼ਨਸਿਸ ਨੇ, ਇੰਡਸਟਰੀਅਲ ਹੈ, ਸੋ ਉਹ ਸਾਰੇ ਦੇ ਸਾਰੇ ਆਫਿਸ ਸਪੇਸ ਆ ਗਈ। ਇਹ ਸਾਰੀ ਕਮਰਸ਼ੀਅਲ ਦੇ ਵਿੱਚ ਆਉਂਦੀ ਹੈ ਤੇ ਉਹ ਸਾਰੀ ਰੈਂਟ ਦੇ ਬੇਸ ਤੇ ਚੱਲਦੀ ਹੈ। ਸੋ ਰੈਂਟ ਕੀ ਹੈ ਔਰ ਉਹ ਕੈਪ ਰੇਟ ਨੂੰ ਤੁਸੀਂ ਕਿੱਦਾਂ ਦੇਖਣਾ, ਉਹਦੇ ਬਾਰੇ ਆਪਾਂ ਗੱਲ ਕਰ ਸਕਦੇ ਕਿ ਪ੍ਰਾਪਰਟੀਜ਼ ਨੂੰ ਕਿੱਦਾਂ ਅਸੈਸ ਕਰੀਦਾ, ਕਿਸ ਹਿਸਾਬ ਨਾਲ ਕੈਪ ਰੇਟ ਵੀ ਕਿੱਦਾਂ ਕੰਮ ਕਰਦਾ। ਠੀਕ ਹੈ। ਤਾਂ ਜੇ ਆਪਾਂ ਚਲੋ ਕਮਰਸ਼ੀਅਲ ਦੀ ਗੱਲ ਕਰੀਏ ਤਾਂ ਕਿਹੜੇ ਕਲਾਇੰਟਸ ਹੈਗੇ ਹੈ ਜਿਨ੍ਹਾਂ ਨੂੰ ਕਮਰਸ਼ੀਅਲ ਬਾਏ ਕਰਨਾ ਚਾਹੀਦਾ? ਇੱਕ ਕ੍ਰਾਈਟੇਰੀਆ ਕਿ ਬਈ ਦਿਸ ਇਜ਼ ਦਾ ਆਈਡਲ ਕਲਾਇੰਟ ਹੂ ਕੈਨ ਗੋ ਫॉर ਕਮਰਸ਼ੀਅਲ। ਕਿਉਂਕਿ ਕਮਰਸ਼ੀਅਲ ਦੇ ਵਿੱਚ ਬਹੁਤ ਸੈਗਮੈਂਟਸ ਹੈ। ਲਾਸਟ ਟਾਈਮ ਅਸੀਂ ਬਿਜ਼ਨਸ ਤੇ ਗੱਲ ਕੀਤੀ। ਹਾਂਜੀ, ਠੀਕ ਹੈ ਜੀ। ਬਿਜ਼ਨਸ ਬਾਇਰ ਇਜ਼ ਅਗੇਨ ਫਾਲਸ ਅੰਡਰ ਕਮਰਸ਼ੀਅਲ ਪਰ ਟੋਟਲੀ ਡਿਫਰੈਂਟ, ਠੀਕ ਹੈ ਜੀ। ਉਹ ਐਕਚੁਅਲੀ ਈਦਰ ਵੈਰੀ ਸਮਾਲ ਟਿਕਟ ਸਾਈਜ਼ ਜੇ ਆਪਾਂ ਗੱਲ ਕਰੀਏ ਤਾਂ ਵੱਡੀਆਂ ਟਿਕਟਸ ਆਪਾਂ ਵੀ ਡਿਸਕਸ ਅਬਾਊਟ ਦ ਐਂਟਰੀ ਲੈਵਲ ਬਿਜ਼ਨਸ ਪੀਪਲ। ਲਾਸਟ ਟਾਈਮ ਜਿਹੜੀ ਗੱਲ ਸੀ ਉਹ ਸੀ ਕੋਈ ਇੱਕ ਨਵਾਂ ਬੰਦਾ ਆਉਂਦਾ ਜਾਂ ਕਿਸੇ ਨੇ ਆਪਣਾ ਕੋਈ ਥੋੜਾ ਐਸਟੈਬਲਿਸ਼ ਵੀ ਹੈ ਜਿਹਨੇ ਐਜ਼ ਏ ਲਾਈਵਲੀਹੁੱਡ ਇੱਕ ਸਿੰਪਲ ਲੈਵਲ ਤੇ ਬਿਜ਼ਨਸ ਕਰਨਾ। ਸੋ ਉਹ ਆਪਾਂ ਡਿਸਕਸ ਕੀਤਾ ਸੀ। ਹੁਣ ਜੋ ਆਪਾਂ ਉਸ ਤੋਂ ਨੈਕਸਟ ਸੈਗਮੈਂਟ ਆਉਂਦੀ ਹੈ, ਉਹ ਆ ਜਾਂਦੀ ਹੈ ਕਿ ਜਿਨ੍ਹਾਂ ਦੇ ਵਿੱਚ ਕੈਪੀਟਲ ਇਨਵੈਸਟਮੈਂਟ ਜ਼ਿਆਦਾ ਹੈ, ਜਿਹੜਾ ਤੁਸੀਂ 2 ਮਿਲੀਅਨ ਤੋਂ ਲੈ ਕੇ ਅੱਗੇ ਜਿਹੜੀ ਦੇयर इज नो ਲਿਮਿਟ 50 ਮਿਲੀਅਨ 100 ਮਿਲੀਅਨ ਜੋ ਵੀ ਜਾਣਾ, ਉਹਦੇ ਵਿੱਚ ਨੈਕਸਟ ਕੈਟਾਗਰੀ 'ਚ ਆ ਜਾਂਦੇ ਆ ਗੈਸ ਸਟੇਸ਼ਨਸ,
ਹੋਟਲਸ ਵੀ ਉਹਦੇ ਵਿੱਚ ਆ ਜਾਂਦੇ ਨੇ। ਸੋ ਉਹ ਮੋਰ ਬਿਜ਼ਨਸ ਸਾਈਡ ਦਾ ਨੇ, ਕਾਰ ਵਾਸ਼ ਹੈ, ਗੋਲਫ ਕੋਰਸਿਸ ਨੇ। ਜੇ ਅੱਜ ਕਿਸੇ ਕੋਈ $1 ਮਿਲੀਅਨ ਤੋਂ $2 ਮਿਲੀਅਨ ਦੇ ਵਿੱਚ ਆ, ਉਹਦੇ ਵਾਸਤੇ ਆਈਡੀਅਲ ਇਨਵੈਸਟਮੈਂਟ ਪ੍ਰਾਪਰਟੀ ਕਿਹੜੀ ਹੈਗੀ ਹੈ? ਠੀਕ ਹੈ, ਨੋ ਪ੍ਰੋਬਲਮ। ਹਾਂਜੀ। ਸੋ ਉਹ ਇੱਕ ਤਾਂ ਬਾਅਦ ਇਸੇ ਦੀ ਗੱਲ ਕਰੀ। ਦੂਸਰੀ ਜਿਹੜੀ ਆ ਜਾਂਦੀ ਹੈ ਪੈਸਿਵ ਇਨਵੈਸਟਮੈਂਟ। ਇਹ ਸੀਗੇ ਐਕਟਿਵ ਇਨਵੈਸਟਮੈਂਟ। ਹਾਂਜੀ। ਹੈ ਇਹ ਇਨਵੈਸਟਮੈਂਟ ਹੀ ਹੈ। ਜਦੋਂ ਤੁਸੀਂ 2 ਮਿਲੀਅਨ ਤੋਂ ਉੱਤੇ ਪ੍ਰਾਪਰਟੀ ਲੈ ਰਹੇ ਨਾ, ਉਹ ਬਿਜ਼ਨਸ ਦੇ ਵਿਦ ਪ੍ਰਾਪਰਟੀ ਲੈ ਰਹੇ ਆ, ਉਹ ਹੈ ਇਨਵੈਸਟਮੈਂਟ ਹੀ, ਪਰ ਉਹਦੇ ਵਿੱਚ ਕੁਝ ਬਿਜ਼ਨਸ ਕੰਪੋਨੈਂਟ ਹੈ। ਪਹਿਲਾਂ ਆਪਾਂ ਡਿਸਕਸ ਕੀਤਾ ਇਕੱਲਾ ਬਿਜ਼ਨਸ, ਇਹ ਹੈ ਬਿਜ਼ਨਸ ਵਿਦ ਪ੍ਰਾਪਰਟੀ। ਤੀਸਰੀ ਆਪਸ਼ਨ ਆ ਜਾਂਦੀ ਹੈ ਕੱਲੀ ਇਨਵੈਸਟਮੈਂਟ। ਕੱਲੀ ਇਨਵੈਸਟਮੈਂਟ ਦੇ ਵਿੱਚ ਆ ਜਾਂਦਾ ਤੁਸੀਂ ਆਪਣਾ ਪਲਾਜ਼ਾ ਆ ਗਿਆ, ਅਪਾਰਟਮੈਂਟ ਬਿਲਡਿੰਗਸ ਆ ਗਈਆਂ। ਸੋ ਉਹ ਇਸ ਕੈਟਾਗਰੀ 'ਚ ਫਾਲ ਆ ਜਾਂਦੀ, ਜਿੱਦਾਂ ਹੁਣ ਅੱਜ ਕੱਲ੍ਹ CMSE ਪ੍ਰੋਗਰਾਮ ਵੀ ਹੈ। ਸੋ ਕਈ ਮਿਡਲ ਵਿੱਚ ਵੀ ਨੇ, ਜਿਸ ਤਰ੍ਹਾਂ ਹੁਣ ਰਿਟਾਇਰਮੈਂਟ ਹੋਮਸ, ਉਹ ਅਗੇਨ ਸਟਿਲ ਮੋਰ ਐਕਟਿਵ ਚਾਹੀਦੇ। ਸੋ ਜੇ ਆਪਾਂ ਮਿਲੀਅਨ ਤੋਂ 2 ਮਿਲੀਅਨ ਦੀ ਰੇਂਜ ਦੇ ਵਿੱਚ ਦੇਖਦੇ ਹਾਂ, ਬਹੁਤ ਆਪਸ਼ਨਸ ਆ ਜਾਂਦੀਆਂ। ਸੋ ਥੈਂਕਸ ਫॉर ਓਪਨਿੰਗ ਇਟ ਅਪ। ਮੈਂ ਤਾਂ 2 ਮਿਲੀਅਨ ਤੇ ਕਰਨ ਪੈਦਾ ਸੀ। ਸੋ ਉਹਦੇ ਵਿੱਚ ਦੇਖੋ ਤੁਸੀਂ, ਜੇ ਕਮਰਸ਼ੀਅਲ ਕੋਈ ਵੀ ਹੈ, ਤੁਸੀਂ ਸਪੈਸ਼ਲੀ ਜੇ ਗੈਸ ਸਟੇਸ਼ਨ ਹੈ, ਹੋਟਲ ਹੈ ਜਾਂ ਦੂਸਰਾ ਹੈ, you are looking at 30 to 40% on an average down payment. So ਤੁਸੀਂ ਉਹਨੂੰ ਰਿਵਰਸ ਕੈਲਕੂਲੇਟ ਕਰ ਸਕਦੇ ਆ ਕਿ ਜੇ ਤੁਸੀਂ ਮਿਲੀਅਨ ਦੀ ਆਈਟਮ ਲੈ ਰਹੇ ਹੋ, $1 ਮਿਲੀਅਨ ਡਾਊਨ ਕਰ ਰਹੇ ਹੋ, ਤਾਂ ਤੁਸੀਂ 3.5 ਮਿਲੀਅਨ ਤੱਕ ਜਾ ਸਕਦੇ। ਜੇ 2 ਮਿਲੀਅਨ ਪਾ ਰਹੇ ਹੋ ਤਾਂ ਤੁਸੀਂ ਉਹੀ 35% ਯੂ ਕੈਨ ਗੋ ਅਪ ਟੂ 6 ਮਿਲੀਅਨ। ਤੁਸੀਂ 3 ਨਾਲ ਮਲਟੀਪਲਾਈ ਕਰ ਲਓ ਤੇ ਯੂ ਨੋ ਕਿ ਵਟ ਰੇਂਜ ਯੂ ਆਰ ਲੁਕਿੰਗ ਐਟ। ਸੋ ਉਹਦੇ ਵਿੱਚ ਦੇਖਣ ਵਾਲਾ ਕੀ ਹੁੰਦਾ ਕਿ ਇੱਕ ਟਰਮ ਯੂਜ਼ ਹੁੰਦੀ ਹੈ ਕਮਰਸ਼ੀਅਲ ਦੇ ਵਿੱਚ, ਕੈਪ ਰੇਟ। ਸੋ ਕੈਪ ਰੇਟ ਕੀ ਹੈ ਕਿ ਕੈਪ ਰੇਟ ਇੱਕ ਸਿੰਪਲ ਵਰਡ ਹੈ ਜਿਹਦੇ ਨਾਲ ਤੁਸੀਂ ਪ੍ਰਾਪਰਟੀ ਨੂੰ ਬੜਾ ਈਜ਼ੀਲੀ ਅਸੈਸ ਕਰ ਸਕਦੇ ਆ। ਔਰ ਕੈਪ ਰੇਟ ਐਸਾ ਹੈ ਕਿ ਜੇ ਤੁਸੀਂ ਵਨਸ ਯੂ ਨੋ ਹਾਊ ਟੂ ਯੂਜ਼ ਦਾ ਕੈਪ ਰੇਟ, ਤੁਸੀਂ ਇਕੱਲਾ ਕੈਨੇਡਾ ਨਹੀਂ, ਤੁਸੀਂ ਅਮਰੀਕਾ, ਇੰਡੀਆ, ਕੋਈ ਵੀ ਪ੍ਰਾਪਰਟੀ ਤੁਸੀਂ ਕੰਪੇਅਰ ਕਰਨੀ ਹੈ ਨਾ, ਯੂ ਯੂਜ਼ ਦੈਟ ਫਾਰਮੂਲਾ। ਤੁਸੀਂ ਉਹਨੂੰ ਇਹ ਦੇਖ ਸਕਦੇ ਆ ਕਿ ਇਹ ਪ੍ਰਾਪਰਟੀ ਇੱਕ ਦੂਜੇ ਦੇ ਖਿਲਾਫ ਕਿੱਦਾਂ ਨੇ, ਕੈਨੇਡੀਅਨ ਅਮਰੀਕਨ ਦੇ ਖਿਲਾਫ ਕਿੱਦਾਂ ਹੈ, ਤੇ ਕੈਨੇਡੀਅਨ ਜੇ ਤੁਸੀਂ ਰੈਸਟ ਆਫ ਦਾ ਵਰਲਡ ਨੂੰ ਆਪਣਾ ਇੰਡੀਆ 'ਚ ਦੇਖਦੇ ਆ ਤਾਂ ਉਹਦੇ ਵਿੱਚ ਕਿੱਦਾਂ। ਹਾਂਜੀ। ਸੋ ਇੱਕ ਕੈਪ ਰੇਟ ਨੂੰ ਥੋੜਾ ਜਿਹਾ ਐਲੈਬੋਰੇਟ ਕਰੋ ਆਪਣੇ ਕਸਟਮਰ ਜਿਹੜੇ ਆਪਣੇ ਸਰੋਤੇ ਸੁਣ ਰਹੇ ਹੈ ਕਿ ਕੈਪ ਰੇਟ ਸਿੰਪਲ ਸ਼ਬਦਾਂ 'ਚ ਕੀ ਚੀਜ਼ ਹੈ। ਹਾਂਜੀ। ਦੇਖੋ ਕੈਪ ਰੇਟ ਦੇ ਵਿੱਚ ਕੀ ਹੁੰਦਾ ਕਿ ਅਸੀਂ ਨੈਟ ਇਨਕਮ ਦੇ ਉੱਤੇ ਕੈਲਕੂਲੇਸ਼ਨ ਕਰਦੇ ਹਾਂ। ਉਹਦਾ ਕਾਰਨ ਹੈ, ਜੇ ਹੁਣ ਅਸੀਂ ਕੋਈ ਉਹਦੇ ਵਿੱਚ ਕੋਈ ਅਪਾਰਟਮੈਂਟ ਬਿਲਡਿੰਗ ਵੇਚਦੇ ਜਾਂ ਪਲਾਜ਼ਾ ਵੇਚਦੇ ਹਾਂ, ਡਿਪੈਂਡਿੰਗ ਔਨ ਉਹਦਾ ਸਾਈਜ਼ ਕੀ ਹੈ, ਸਾਨੂੰ ਡਿਫਰੈਂਟ ਟਾਈਪ ਦੀ ਇਨਫੋਰਮੇਸ਼ਨ ਆਉਂਦੀ ਹੈ ਕਿ ਮੇਰਾ ਜਿਹੜਾ ਟੈਨੈਂਟ ਹੈ ਜੀ ਉਹ ਸਨੋ ਸਾਫ ਆਪੇ ਹੀ ਕਰ ਦਿੰਦਾ, ਮੇਰਾ ਆਹ ਵਾਲਾ ਟੈਨੈਂਟ ਜੀ ਬਿਜਲੀ ਪੇ ਕਰਦਾ, ਇਹ ਬਿਜਲੀ ਪੇ ਨਹੀਂ ਪੇ ਕਰਦਾ, ਰਾਈਟ। ਸੋ ਉਹ ਸਾਰੀਆਂ ਚੀਜ਼ਾਂ ਹਰ ਜਗ੍ਹਾ ਇੰਨੇ ਪੈਰਾਮੀਟਰਸ ਨੇ, ਅਸੀਂ ਉਹਦੇ ਵਿੱਚ ਆ ਜਾਂਦੇ ਕਿ ਨੈਟ ਇਨਕਮ ਕੱਢ ਲਈ ਦੀ। ਸੋ ਸਾਰੇ ਐਕਸਪੈਂਸਿਸ ਕੱਢ ਕੇ ਅਦਰ ਦੈਨ ਜਿਹੜੀ ਆਪਣਾ ਉਹਦੀ ਮਾਰਗੇਜ ਦਾ, ਠੀਕ ਹੈ। ਉਹ ਸੋ ਇਹ ਪਹਿਲਾਂ ਉਹ ਇੱਕ ਫਿਕਸ ਫਾਰਮੈਟ ਮਿਲ ਗਿਆ। ਮਾਰਗੇਜ ਮੈਂ ਅਸੀਂ ਕਿਉਂ ਨਹੀਂ ਲੈਂਦੇ? ਕਿਉਂਕਿ ਮਾਰਗੇਜ ਵੇਰੀ ਕਰਦੀ ਹੈ ਪਰਸਨ ਟੂ ਪਰਸਨ। ਯੈਸ, ਕੋਈ ਬੰਦਾ 30 ਇਅਰ ਦੀ ਲਾ ਸਕਦਾ, ਕੋਈ 25 ਦੀ ਲਾ ਸਕਦਾ, ਈਵਨ ਤਾਂ ਇੰਟਰਸਟ ਲੈ ਸਕਦਾ। ਤੁਹਾਡਾ ਇੰਟਰਸਟ ਰੇਟ ਆਫ ਇੰਟਰਸਟ, ਤੁਹਾਨੂੰ ਰੇਟ ਆਫ ਇੰਟਰਸਟ ਕਿੰਨਾ ਹੈ, ਤੁਸੀਂ ਡਾਊਨ ਪੇਮੈਂਟ ਕਿੰਨੀ ਪਾਈ ਹੈ, ਤੁਸੀਂ ਐਮੋਰਟਾਈਜੇਸ਼ਨ ਕਿੰਨੀ ਪਾਈ ਹੈ। ਸੋ ਉਹ ਪੈਰਾਮੀਟਰ ਠੀਕ ਨਹੀਂ ਹੈ ਕਿ ਉਹਨੂੰ ਕਿਸੇ ਪ੍ਰਾਪਰਟੀ ਨੂੰ ਅਸੈਸ ਕਰਨ। ਸੋ ਉਹ ਅਸੀਂ ਕਾਊਂਟ ਨਹੀਂ ਕਰਦੇ, ਉਹ ਕੈਪ ਰੇਟ ਦੇ ਵਿੱਚ ਨਹੀਂ ਹੁੰਦਾ। ਹੁਣ ਜਿਹੜਾ ਕੈਪ ਰੇਟ ਹੈ, ਇਹ ਜਿੰਨਾ ਛੋਟਾ ਕੈਪ ਰੇਟ ਹੈ, ਉਹ ਪ੍ਰਾਪਰਟੀ ਓਨੀ ਮਹਿੰਗੀ ਹੈ ਜੇ ਤੁਸੀਂ ਬਾਇਰ ਹੋ, ਜੇ ਤੁਸੀਂ ਸੈਲਰ ਹੋ ਤਾਂ ਤੁਸੀਂ ਓਨੀ ਵਧੀਆ ਵੇਚ ਰਹੇ ਹੋ। ਸੋ ਬੇਸਿਕਲੀ ਨੈਟ ਆਪਰੇਟਿੰਗ ਇਨਕਮ, ਹਾਂਜੀ, ਡਿਵਾਈਡਡ ਬਾਈ ਆਸਕਿੰਗ ਪ੍ਰਾਈਸ, ਮਲਟੀਪਲਾਈ ਬਾਈ 100, ਉਹ ਕੈਪ ਬਣ ਜਾਣਾ। ਜੇ ਸਿੰਪਲ ਸ਼ਬਦਾਂ 'ਚ ਕਹੀਏ, ਕੈਪ ਦਾ ਮਤਲਬ ਹੋ ਗਿਆ ਕੈਪੀਟਲਾਈਜੇਸ਼ਨ ਰੇਟ। ਜੇ 6% ਕੈਪ ਰੇਟ ਹੈ, ਹਾਂਜੀ, ਤਾਂ ਆਪਾਂ ਰਫਲੀ ਇਹ ਮੰਨੀਏ ਵੀ ਜੇ ਮਿਲੀਅਨ ਦੀ ਪ੍ਰਾਪਰਟੀ 100 ਡਿਵਾਈਡਡ ਬਾਈ ਜੇ ਆਪਾਂ 6% ਕੈਪ ਕਰ ਲਈਏ ਜੀ, ਹਾਂਜੀ, ਤਾਂ ਤਕਰੀਬਨ ਤੁਹਾਡਾ ਹੋ ਗਿਆ 17 ਸਾਲਾਂ 'ਚ ਰਫਲੀ ਤੁਹਾਡੀ ਪ੍ਰਾਪਰਟੀ ਹੈ ਜਿਹੜੀ ਉਹ ਪੇਡ ਆਫ ਹੋ ਚੁੱਕੀ। ਇਨ ਅਦਰ ਵੇ, ਦੈਟਸ ਅਨਦਰ ਵੇ। ਜਿੱਦਾਂ ਮਿਲੀਅਨ ਦੀ ਪ੍ਰਾਪਰਟੀ ਹੈ, ਤੁਸੀਂ 6% ਕੈਪ ਰੇਟ ਉਹਦੇ ਤੇ ਹੈਗਾ ਤਾਂ 60,000 ਦੀ ਤੁਹਾਨੂੰ ਉਹ ਇਨਕਮ ਆ ਗਈ, ਉਹਦੇ ਨੈਟ ਇਨਕਮ ਆ ਗਈ। ਸੋ ਤੁਸੀਂ ਉਹ ਜੇ ਤੁਸੀਂ ਤਾਂ ਇਟ ਮੀਨਸ ਹਾਇਰ ਦਾ ਕੈਪ ਰੇਟ ਲੋਅਰ ਦਾ ਵੈਲੂਏਸ਼ਨ, ਲੋਅਰ ਦਾ ਕੈਪ ਰੇਟ ਹਾਇਰ ਦਾ ਵੈਲੂਏਸ਼ਨ। ਹਾਂਜੀ, ਡੈਫੀਨਿਟਲੀ ਇਨਵਰਸ ਹੈ। ਜ਼ਿਆਦਾਤਰ ਕੀ ਹੁੰਦਾ, ਲੋਕ ਇਸ ਗੱਲ 'ਚ ਵੀ ਭੁਲੇਖਾ ਖਾ ਜਾਂਦੇ ਆ। ਲੋਕਾਂ ਨੂੰ ਇਹ ਲੱਗਦਾ ਵੀ ਕੈਪ ਰੇਟ ਜ਼ਿਆਦਾ ਤੇ ਲਵਾਂਗੇ ਤੇ ਪ੍ਰਾਪਰਟੀ ਸਾਨੂੰ ਜਿਹੜੀ ਹੈਗੀ ਹੈ ਵੀ ਉਹਦੀ ਜ਼ਿਆਦਾ ਵੈਲਿਊ ਮਿਲੂਗੀ, ਪਰ ਉਹ ਅਦਰ ਵੇ ਅਰਾਊਂਡ ਵਰਕ ਕਰਦੀ ਹੈ ਵੀ ਹਾਇਰ। ਹਾਂ, ਜੇ ਤੁਸੀਂ ਜ਼ਿਆਦਾ ਕੈਪ ਰੇਟ ਦੇ ਪ੍ਰਾਪਰਟੀ ਬਾਏ ਕਰ ਰਹੇ ਹੋ ਤਾਂ ਯੂ ਆਰ ਡੂਇੰਗ ਅ ਗੁੱਡ ਜੌਬ, ਯੂ ਆਰ ਗੈਟਿੰਗ ਅ ਬੈਟਰ। ਨਹੀਂ, ਪਰ ਆਮ ਤੌਰ ਤੇ ਲੋਕ ਇਹ ਸਮਝਦੇ ਵੀ ਹਾਇਰ ਕੈਪ ਰੇਟ ਦਾ ਮਤਲਬ ਹਾਇਰ ਵੈਲਿਊ ਪ੍ਰਾਪਰਟੀ ਦੀ। ਹਾਂਜੀ, ਇਟਸ ਅ ਲੋਅਰ ਵੈਲਿਊ। ਹਾਂ, ਲੋਅਰ ਵੈਲਿਊ, ਇਟਸ ਅ ਅਦਰ ਵੇ ਅਰਾਊਂਡ, ਇਟਸ ਅ ਰਿਵਰਸ। ਸੋ
ਉਹਦੇ ਵਿੱਚ ਇਹ ਹੋ ਜਾਂਦਾ ਨੇ ਕਿ ਜਿਸ ਤਰ੍ਹਾਂ ਆਈ ਵਾਸ ਇਵਨ ਟਾਕਿੰਗ ਟੂ ਸਮਨ ਉਹ ਇੰਡੀਆ ਤੋਂ ਆਏ ਸੀ, ਉਹ ਆਪਣੇ ਪਲਾਜ਼ੇ ਦੀ ਗੱਲ ਕਰਦੇ ਸੀ। ਆਈ ਡਿਡ ਦ ਸੇਮ ਥਿੰਗ ਕਿ ਉਹਦੇ ਸਾਰੇ ਐਕਸਪੈਂਸਿਸ ਕੱਢ ਕੇ ਉਹਦੀ ਇਨਕਮ ਨੂੰ ਡਿਵਾਈਡ ਕੀਤਾ ਤਾਂ ਐਗਜ਼ੈਕਟ ਕੈਪ ਰੇਟ ਆ ਗਿਆ। ਤੁਸੀਂ ਬਿਲਕੁਲ ਦੇਖ ਸਕਦੇ ਆ ਕਿ ਕਿਉਂਕਿ ਕੈਪ ਰੇਟ ਦਾ ਸਭ ਤੋਂ ਵੱਡਾ ਫਾਇਦਾ ਕੀ ਹੈ, ਨੈਟ ਇਨਕਮ। ਸੋ ਜੇ ਕੋਈ ਕਹਿੰਦਾ ਸਾਡੇ ਪ੍ਰੋਪਰਟੀ ਟੈਕਸ ਬਹੁਤ ਜ਼ਿਆਦਾ, ਸਾਡੇ ਘੱਟ ਹੈ, ਸਾਡੇ ਉਹ, ਇਟ ਡਸਨਟ ਮੈਟਰ। ਸਾਰਿਆਂ ਚ ਲੋ ਜਾਣੇ ਆ ਬਿਕੋਜ਼ ਨੈਟ ਨੂੰ ਲੈਣਾ ਤੁਸੀਂ। ਹਾਂ, ਤੁਸੀਂ ਨੈਟ ਦੇ ਸਾਹਮਣੇ ਚਾਹੋ। ਉਸ ਤੋਂ ਬਾਅਦ ਫਿਰ ਜੇ ਕਿਤੇ ਰੇਟ ਆਫ ਇੰਟਰਸਟ ਹੈਗਾ, ਅਗਲੀ ਕੈਲਕੂਲੇਸ਼ਨ ਇਹ ਆ ਜਾਂਦੀ ਹਾਂ, ਕਿ ਰੇਟ ਆਫ ਇੰਟਰਸਟ ਹਾਈ ਹੈਗੇ ਆ, ਫਿਰ ਤੁਸੀਂ ਕੈਸ਼ ਫਲੋ ਦੇਖਣਾ ਹੈ ਤੁਹਾਡਾ ਕਿ ਵੀ ਉਹ ਫਲੋ ਕਿਵੇਂ ਹੈਗਾ ਤੁਹਾਡਾ, ਤੇ ਫਿਰ ਤੁਸੀਂ ਡੈਫੀਨੇਟਲੀ ਇਹ ਵੀ ਦੇਖਣਾ ਵੀ ਤੁਹਾਡਾ ਪ੍ਰਿੰਸੀਪਲ ਕਿੰਨਾ ਪੇ ਹੋ ਰਿਹਾ ਹੈ, ਤੇ ਨੈਟ ਕਾਸਟ ਤੁਹਾਡੀ ਕੀ ਹੈ। ਮੈਂ ਯੂਜ਼ਲੀ ਵਿਕਰਮ ਜੀ 3 ਪੁਆਇੰਟ ਦੇਖਦਾ ਹਾਂ। ਉਹ ਜਦੋਂ ਮੈਂ ਪ੍ਰਾਪਰਟੀ ਨੂੰ ਅਸੈਸ ਕਰਦਾ ਕਮਰਸ਼ੀਅਲ ਨੂੰ, ਤੁਸੀਂ ਫਲਿੱਪ ਲਈ ਤਾਂ ਲੈਂਦੇ ਨਹੀਂ, ਫਲਿੱਪ ਦਾ ਤਾਂ ਕੰਮ ਹੀ ਕਰਦਾ ਰਾਈਟ। ਸੋ ਤੁਸੀਂ ਇਹਨੂੰ ਲੈਂਦੇ ਹੋ ਤਾਂ ਅਸੀਂ ਮੈਂ ਮਿਨੀਮਮ 5 ਇਅਰਸ ਦਾ ਉਹਦਾ ਚਾਰਟ ਕੱਢਦਾ, 5 to 10 ਇਅਰਸ। ਤੁਸੀਂ ਅੱਗੇ ਦੇਖਣਾ 5 ਇਅਰ ਦੇ ਵਿੱਚ ਅਸੀਂ ਉਹਦਾ 3 ਪੈਰਾਮੀਟਰਸ ਦੇਖਣੇ ਆ। ਇੱਕ ਤਾਂ ਹੈ ਉਹਦੇ 'ਚ ਕੈਸ਼ ਫਲੋ ਕੀ ਹੈ, ਠੀਕ ਹੈ ਜੀ। ਦੂਸਰਾ ਉਹਦਾ ਹੈ ਕਿ ਪ੍ਰਿੰਸੀਪਲ ਕੀ ਪੇ ਹੋ ਰਿਹਾ। ਤੀਸਰਾ ਉਹਦਾ ਹੈ ਕਿ ਉਹਦੀ ਐਪਰੀਸੀਏਸ਼ਨ ਕੀ ਆ ਰਹੀ ਹੈ। ਸੋ ਐਪਰੀਸੀਏਸ਼ਨ ਅਗੇਨ ਕਿਉਂਕਿ ਫਿਕਸ ਹੈ, ਸਪੈਕੂਲੇਸ਼ਨ ਨਹੀਂ ਹੈ। ਜਿੱਦਾਂ ਅਪਾਰਟਮੈਂਟ ਬਿਲਡਿੰਗ ਹੈ, ਜਦ ਤੁਸੀਂ 2.25% ਰੈਂਟ ਇੰਕਰੀਜ਼ ਹੈ, 2.25% ਨਾਲ ਤੁਸੀਂ ਅੱਜ ਦੇ ਕੈਪ ਰੇਟ ਦੇ ਨਾਲ ਹੀ ਤੁਸੀਂ ਉਹਨੂੰ ਮਲਟੀਪਲਾਈ ਕਰ ਲੈਣਾ। ਇੱਦਾਂ ਹੀ ਤੁਸੀਂ ਜਿਹੜਾ ਉਹਦਾ ਰੈਂਟ ਇੰਕਰੀਜ਼ ਕੀ ਆ ਰਿਹਾ ਉਹ ਤੁਸੀਂ ਉਹਦੇ ਹਿਸਾਬ ਦੇ ਨਾਲ ਦੇਖਣਾ। ਸੋ ਦਿਸ ਇਜ਼ ਬੇਸਡ ਔਨ ਕਿ ਜਿੱਥੇ ਕਿ ਫਰਦਰ ਗਰੋਥ ਅਪਰਚੁਨਿਟੀ ਨਹੀਂ ਹੈ। ਸੋ ਆਈ ਯੂਜ਼ਲੀ ਸੀ ਕਿ 5 ਸਾਲ ਦਾ ਪੈਰਾਮੀਟਰ ਕਿ ਉਹਦੇ ਵਿੱਚ ਉਹਦੀ ਐਮੋਰਟਾਈਜੇਸ਼ਨ ਚਾਰਟ ਕੱਢ ਕੇ ਕਿ 5 ਸਾਲਾਂ ਦੇ ਵਿੱਚ what is the principal left at the end, what was the principal you started out with, ਤੇ ਉਹਦੇ ਵਿੱਚ ਐਪਰੀਸੀਏਸ਼ਨ ਕੀ ਆਈ ਤੇ ਤੁਹਾਨੂੰ ਕੈਸ਼ ਫਲੋ ਕੀ ਆਇਆ। ਸੋ ਉਹ ਤੁਹਾਨੂੰ ਐਟ ਦੀ ਐਂਡ ਇਸ ਹਿਸਾਬ ਨਾਲ ਦੇਖਣਾ ਚਾਹੀਦਾ ਕਿ ਪ੍ਰਾਪਰਟੀ ਤੁਹਾਨੂੰ ਉਹ ਕੀ ਦੇ ਰਹੀ ਹੈ। ਠੀਕ ਹੈ, ਚਲੋ ਆਪਾਂ ਵਾਪਸ ਆਪਣੇ ਟੌਪਿਕ ਤੇ ਆਉਨੇ ਆ ਕਿ ਪ੍ਰਾਪਰਟੀਆਂ ਜੇ ਹੁਣ ਅੱਜ ਆਪਾਂ ਕਹੀਏ ਕਿਹੜੀਆਂ ਪ੍ਰਾਪਰਟੀਆਂ ਤੁਹਾਨੂੰ ਲੱਗਦਾ ਵੀ ਜਿਹੜੀਆਂ ਪ੍ਰਾਪਰਟੀਆਂ 'ਚ ਅੱਜ ਵੈਲਿਊ ਹੈਗੀ ਆ ਕਮਰਸ਼ੀਅਲ ਪ੍ਰਾਪਰਟੀਆਂ ਤੇ ਉਹੀ ਇਨਵੈਸਟਮੈਂਟ ਸਾਈਜ਼ ਮਿਲੀਅਨ ਤੋਂ 2 ਮਿਲੀਅਨ, ਇੱਕ ਦੋ ਐਗਜ਼ਾਮਪਲਸ ਦਿਓ ਕਿਹੜੀਆਂ ਪ੍ਰਾਪਰਟੀਆਂ ਤੁਹਾਡੇ, ਤੇ ਲੋਕੇਸ਼ਨ ਵੀ ਡੈਫੀਨੇਟਲੀ ਵੀ ਕਿਹੜੀਆਂ ਲੋਕੇਸ਼ਨਸ GTA ਦੇ ਨੇੜੇ ਤੇੜੇ ਤੁਹਾਨੂੰ ਲੱਗਦਾ ਵੀ ਠੀਕ ਹੈ ਆਪਾਂ ਨੂੰ ਇਸ ਤਰ੍ਹਾਂ ਦੀਆਂ ਪ੍ਰਾਪਰਟੀਆਂ ਮਿਲ ਸਕਦੀਆਂ। ਹਾਂਜੀ, ਪਹਿਲਾਂ ਮੈਂ ਇੱਕ ਰਿਲੇਸ਼ਨਸ਼ਿਪ ਕਲੀਅਰ ਕਰ ਦਿੰਦਾ। GTA ਉੱਥੇ ਕੈਪ ਰੇਟ ਤੇ ਮੈਂ ਥੋੜਾ ਹੋਰ ਕਲੈਰਿਟੀ ਦੇਣਾ ਚਾਹੁੰਦਾ। ਕੈਪ ਰੇਟ GTA ਦੇ ਵਿੱਚ ਤੁਹਾਨੂੰ ਸਭ ਤੋਂ ਥੋੜਾ ਕੈਪ ਰੇਟ ਮਿਲੇਗਾ। ਜਿੰਨਾ ਤੁਸੀਂ GTA ਤੋਂ ਬਾਹਰ ਜਾਂਦੇ ਜਾਓਗੇ ਉਹਨਾਂ ਤੁਹਾਡਾ ਕੈਪ ਰੇਟ ਵੱਧ ਮਿਲੇਗਾ। ਇਹਦੇ ਮਗਰ ਵੀ ਇੱਕ ਫੰਡਾਮੈਂਟਲ ਦੱਸੋ ਇਹਦਾ ਕੀ ਕਾਰਨ ਹੈ, ਕਿਉਂ ਹੈ ਇਹ? ਉਹਦਾ ਉਹੀ ਕਾਰਨ ਹੈ, ਇੱਕ ਤਾਂ ਇੱਥੇ ਲੈਂਡ ਦਾ ਜਿਹੜਾ ਪ੍ਰਾਈਸ ਥੋੜਾ ਵੈਲਿਊ ਹੈ ਉਹ ਤਾਂ ਹੈ ਹੀ ਹੈ। ਦੂਸਰਾ ਇਹ ਹੈ ਕਿ ਜਿਹੜੀ GTA ਦੀ ਕੈਪ ਰੇਟ ਦੇ ਵਿੱਚ ਵੀ 3 ਕਾਰਨ ਕਰਕੇ ਕੈਪ ਰੇਟ ਉੱਪਰ ਥੱਲੇ ਜਾਂਦਾ। ਹਾਂਜੀ, ਇੱਕ ਆ ਜਾਂਦਾ ਹੈ ਕਿ ਉਹ ਰੈਂਟੇਬਲ ਕਿੰਨਾ ਹੈ, ਬਿਜ਼ਨਸ ਐਕਟੀਵਿਟੀ ਕਿੰਨੀ ਹੋ ਰਹੀ ਹੈ। ਹੁਣ ਜਿਹੜੀ GTA 'ਚ ਹੈ, GTA 'ਚ ਬਿਜ਼ਨਸ ਐਕਟੀਵਿਟੀ ਬਹੁਤ ਜ਼ਿਆਦਾ ਹੋ ਰਹੀ ਹੈ। ਸੋ ਜੇ ਤੁਸੀਂ ਕੋਈ ਪਲਾਜ਼ਾ ਲਿਆ, ਇੱਕ ਯੂਨਿਟ ਖਾਲੀ ਵੀ ਹੋਇਆ, ਉਹਨੇ ਜਲਦੀ ਚੜ੍ਹ ਜਾਣਾ। ਪੀਪਲ ਮਾਈਟ ਇਵਨ ਬੀ ਲਾਈਨਡ ਅਪ। ਠੀਕ ਹੈ, ਸੋ GTA ਦੇ ਵਿੱਚ ਤੁਹਾਡਾ ਕੈਪ ਰੇਟ ਜਿਹੜਾ ਹੈਗਾ ਥੱਲੇ ਹੈਗਾ ਕਿਉਂਕਿ ਤੁਹਾਡੀ ਇਨਵੈਸਟਮੈਂਟ ਦੀ ਸਿਕਿਉਰਿਟੀ ਹੋ ਗਈ। ਜਿੰਨਾ ਤੁਸੀਂ ਦੂਰ ਜਾਓਗੇ ਰਾਈਟ ਉਹਨਾਂ ਤੁਹਾਨੂੰ ਕੈਪ ਰੇਟ ਹਾਈ ਮਿਲਦਾ, ਪਰ ਰਿਸਕ ਵੱਧਦਾ। ਰਿਸਕ ਵੱਧਦਾ ਇਸ ਕਰਕੇ ਕਿਉਂਕਿ ਉੱਥੇ ਰੈਂਟ ਦੇ ਚਾਂਸ ਘੱਟ ਜਾਣਗੇ, ਉੱਥੇ ਪਾਪੂਲੇਸ਼ਨ ਘੱਟ ਹੈ, ਬਿਜ਼ਨਸ ਐਕਟੀਵਿਟੀ ਘੱਟ ਹੈ। ਤੁਹਾਡਾ ਜੇ ਯੂਨਿਟ ਖਾਲੀ ਹੋ ਗਿਆ ਤੇ ਉਹ ਜ਼ਿਆਦਾ ਲੰਬੇ ਸਮੇਂ ਤੱਕ ਉਹ ਖਾਲੀ ਰਹੇਗਾ। ਸੋ ਬੇਸਿਕਲੀ ਸਿੰਪਲ ਲੈਂਗੁਏਜ 'ਚ ਜੇ ਆਪਾਂ ਕਹੀਏ ਸੋ ਰਿਸਕ ਇਜ਼ ਮਿਟੀਗੇਟਡ ਵਿਦ ਹਾਇਰ ਕੈਪ। ਡੈਫੀਨਿਟਲੀ। ਦੂਸਰਾ ਹੈ ਏਜ। ਜੇ ਉਹ ਪ੍ਰਾਪਰਟੀ ਨਵੀਂ ਹੈ ਤਾਂ ਕੈਪ ਰੇਟ ਹਾਇਰ ਵੱਲ ਨੂੰ ਜਾਏਗੀ, ਪੁਰਾਣੀ ਹੈ ਤਾਂ ਉਹ ਲੋਅਰ ਵੱਲ ਨੂੰ ਜਾਏਗੀ। ਠੀਕ ਹੈ, ਮੀਨਸ ਕਿ ਸੌਰੀ ਪ੍ਰਾਈਸ ਵਾਈਜ਼ ਕੈਪ ਰੇਟ ਲੋਅਰ ਐਂਡ ਦੂਜੇ ਪਾਸੇ ਹਾਇਰ। ਸੋ ਜੇ ਉਹ ਪ੍ਰਾਪਰਟੀ ਇੱਥੇ GTA ਦੇ ਵਿੱਚ 80 ਇਅਰਸ ਓਲਡ ਹੈ, ਤੁਹਾਨੂੰ ਬਾਹਰ ਉਹ ਵਾਟਰਲੂ ਰੀਜਨ 'ਚ ਜੇ 5 ਸਾਲ ਪੁਰਾਣੀ ਹੈ ਤਾਂ ਹੋ ਸਕਦਾ ਕੈਪ ਰੇਟ ਈਵਨ ਬਰਾਬਰ ਹੋਵੇ। ਸੋ ਇਹ ਕਾਫੀ ਚੀਜ਼ਾਂ ਜਿਹੜੀਆਂ ਹੈ ਤੁਸੀਂ ਉਹ ਦੇਖਣੀਆਂ ਪੈਂਦੀਆਂ ਨੇ ਕਿ ਜਿਹੜੀਆਂ ਕਿ ਇਹਨਾਂ ਚੀਜ਼ਾਂ ਨੂੰ ਅਫੈਕਟ ਕਰਦੀਆਂ ਨੇ। ਠੀਕ ਹੈ, ਹੁਣ ਆਪਾਂ ਪ੍ਰਾਪਰਟੀਜ਼ ਦੀ ਗੱਲ ਕਰਦੇ ਸੀ, ਕਿਸ ਤਰ੍ਹਾਂ ਦੀਆਂ ਪ੍ਰਾਪਰਟੀਜ਼ ਆ ਜਿਹੜੀਆਂ ਅਵੇਲੇਬਲ ਹੈਗੀਆਂ? ਦੇਖੋ ਇਹਦੇ ਵਿੱਚ ਇਸ ਰੇਂਜ ਦੇ ਵਿੱਚ ਤੁਹਾਡੇ ਕੋਲ ਪਲਾਜ਼ੇ ਤਾਂ ਖੈਰ ਹਰ ਸਾਈਜ਼ 'ਚ ਅਵੇਲੇਬਲ ਨੇ। ਤੁਸੀਂ ਜਿਹੜੇ ਏਰੀਆ 'ਚ ਤੁਸੀਂ 5 ਲੱਖ ਦੀ ਵੀ ਪ੍ਰਾਪਰਟੀ ਲੈ ਸਕਦੇ ਹੋ, ਤੁਸੀਂ 50 ਮਿਲੀਅਨ ਦੇ ਵੀ ਪਲਾਜ਼ਾ ਲੈ ਸਕਦੇ। ਸੋ ਪਲਾਜ਼ਾ ਇਜ਼ ਅਵੇਲੇਬਲ ਇਨ ਦੈਟ। ਸੇਮ ਥਿੰਗ ਗੋਜ਼ ਵਿਦ ਅਪਾਰਟਮੈਂਟ ਬਿਲਡਿੰਗ। ਤੁਸੀਂ ਅਪਾਰਟਮੈਂਟ ਬਿਲਡਿੰਗਸ ਵੀ ਅਬੰਡੈਂਟ ਹੈ। ਇਹ ਕਾਫੀ ਰਾਈਟ ਸੈਗਮੈਂਟ ਹੈ ਕਿਉਂਕਿ
ਤੁਸੀਂ ਜਿਹੜਾ ਪ੍ਰਾਈਸ ਹੈ ਇਸ ਵੇਲੇ ਜੇ $3 ਲੱਖ ਦਾ ਡੋਰ ਹੈ ਲੈਟਸ ਸੇ, ਤੇ ਤੁਸੀਂ 12 ਪਲੈਕਸ ਲੈਣਾ, 15 ਪਲੈਕਸ ਲੈਣਾ, ਤਾਂ ਤੁਸੀਂ ਆਰਾਮ ਦੇ ਨਾਲ 3-4 ਮਿਲੀਅਨ ਦੇ ਵਿੱਚ 5 ਮਿਲੀਅਨ 'ਚ ਤੁਹਾਨੂੰ ਅਪਾਰਟਮੈਂਟ ਬਿਲਡਿੰਗਸ ਵੀ ਆ ਸਕਦੀ ਹੈ। ਜਿਹੜੇ ਗੈਸ ਸਟੇਸ਼ਨਸ ਨੇ ਉਹ ਵੀ ਆਪਣਾ ਜਿਹੜੇ ਚੱਲਦੇ ਨੇ 8-10% ਕੈਪ ਰੇਟ 'ਤੇ ਜਾਂ 12 ਤੱਕ ਵੀ ਮਿਲ ਜਾਂਦੇ, ਡਿਪੈਂਡਿੰਗ ਔਨ ਕਿੱਥੇ ਹੈ। ਸੋ ਉਹ ਤੁਹਾਨੂੰ ਵੀ ਜੇ ਤੁਸੀਂ ਲੈਣਾ 2 ਮਿਲੀਅਨ ਦੇ ਨਾਲ ਤੁਹਾਨੂੰ 5-6 ਮਿਲੀਅਨ ਤੱਕ ਦਾ ਗੈਸ ਸਟੇਸ਼ਨ ਵੀ ਤੁਸੀਂ ਲੈ ਸਕਦੇ ਆ। ਅੱਗੇ ਅਗੇਨ ਜਿੱਦਾਂ ਹੋਟਲ ਵਗੈਰਾ ਹੈਗੇ ਨੇ ਉਹ ਵੀ ਇਹਦੇ ਵਿੱਚ ਆ ਜਾਂਦੇ ਨੇ। ਸੋ ਇਹ ਸਾਰੇ ਹੈਗੇ ਨੇ ਜਿਹੜੇ ਕਿ ਆਮ ਜਨਰਲ ਪਬਲਿਕ ਲੈ ਸਕਦੀ ਆ। ਫਿਰ ਅੱਗੇ ਸਪੈਸ਼ਲਾਈਜ਼ ਹੁੰਦੇ ਉਹ ਤਾਂ ਸਿਰਫ ਉਹਨਾਂ ਵਾਸਤੇ ਨੇ ਜੇ ਕੋਈ ਇੰਡਸਟਰੀਅਲ ਕਰਦਾ, ਕੋਈ ਟਰੱਕਿੰਗ ਦੇ ਵਿੱਚ ਦਾ ਟਰੱਕ ਯਾਰਡ ਲੈਂਦਾ। ਸੋ ਜੇ ਟਰੱਕ ਯਾਰਡ ਤੁਸੀਂ ਲੈਂਦੇ ਆ ਪਰ ਤੁਸੀਂ ਟਰੱਕਿੰਗ ਦਾ ਬਿਜ਼ਨਸ ਨਹੀਂ ਕਰਦੇ, ਤੁਸੀਂ ਸਿਰਫ ਰੈਂਟ ਕਰ ਰਹੇ ਹੋ, ਫਿਰ ਪਲਾਜ਼ਾ ਹੀ ਹੋ ਗਿਆ। So industrial property could also be used as a landlord only. So ਪਰ ਕਿਉਂਕਿ ਆਪਣੇ ਦਿਮਾਗ 'ਚ ਇਹ ਚੀਜ਼ ਬੈਠੀ ਹੁੰਦੀ ਹੈ ਕਿ ਜਿਹੜੀ ਇੰਡਸਟਰੀਅਲ ਹੈ ਜਾਂ ਟਰੱਕ ਯਾਰਡ ਹੈ ਜਾਂ ਦੂਸਰੀ ਚੀਜ਼ ਹੈ ਇਹ ਬਿਜ਼ਨਸ ਬੇਸਡ ਹੀ ਇਕੱਲਾ ਨਹੀਂ। ਉਹ ਥੋੜਾ ਜਿਹਾ ਹੋ ਜਾਂਦਾ ਕਿ ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਸਪੈਸ਼ਲਾਈਜ਼ ਕਹਿਣ ਦਾ ਮਤਲਬ ਪ੍ਰਾਪਰਟੀ ਲੈਣੇ ਹੋ, ਉਹ ਕਈ ਵਾਰੀ ਇਹ ਹੋ ਜਾਂਦਾ ਵੀ ਤੁਹਾਨੂੰ ਨੌਲੇਜ ਨਹੀਂ ਹੁੰਦੀ ਤੇ ਇਸ ਕਰਕੇ ਤੁਹਾਨੂੰ ਉਹ ਪ੍ਰਾਪਰਟੀ ਨੂੰ ਸਮਝਣਾ ਮੁਸ਼ਕਿਲ ਹੋ ਜਾਂਦਾ ਹੈ। ਅਦਰਵਾਈਜ਼ ਤੇ ਤੁਸੀਂ ਪ੍ਰਾਪਰਟੀ ਬਾਈ ਕੀਤੀ, ਫਾਰ ਐਗਜ਼ਾਮਪਲ ਗੈਸ ਸਟੇਸ਼ਨ ਹੀ ਹੈ, ਤੁਸੀਂ ਗੈਸ ਸਟੇਸ਼ਨ ਬਾਈ ਕਰਕੇ ਕੰਪਨੀ ਨੂੰ ਲੀਜ਼ ਤੇ ਦੇਤਾ, ਤੁਹਾਡੀ ਤਾਂ ਇਨਵੈਸਟਮੈਂਟ ਹੀ ਬਣ ਗਈ ਨਾ। ਹਾਂ, ਇਨਵੈਸਟਮੈਂਟ ਹੀ ਬਣ ਗਈ। ਪਰ ਇਹ ਹੈ ਵੀ ਤੁਹਾਨੂੰ ਉਹ ਬਿਜ਼ਨਸ ਸਮਝਣਾ, ਤੁਸੀਂ ਫਰਜ਼ ਕਿਸੇ ਨੂੰ ਲੀਜ਼ ਤੇ ਦਿੱਤਾ, ਬੰਦਾ ਕੱਲ ਨੂੰ ਲੀਜ਼ ਛੱਡ ਗਿਆ, ਤੁਹਾਨੂੰ ਕੋਈ ਟੈਨੈਂਟ ਨਹੀਂ ਮਿਲਿਆ, ਇਨ ਦਾ ਮੀਨ ਟਾਈਮ ਤੁਹਾਨੂੰ ਰਨ ਕਰਨਾ ਪੈ ਗਿਆ, ਤਾਂ ਇਸ ਕਰਕੇ ਉਹ ਥੋੜਾ ਜਿਹਾ ਨਹੀਂ ਹੁੰਦਾ। ਦੇਖੋ ਜਿਸ ਤਰ੍ਹਾਂ ਹੁਣ ਉਹ ਆਪਾਂ ਜੇ ਤਾਂ ਕੋਈ ਛੋਟਾ ਮੋਟਾ ਬਿਜ਼ਨਸ ਹੈ, ਕਨਵੀਨੀਅੰਸ ਹੈ, ਉਹ ਤਾਂ ਬੰਦਾ ਕੋਈ ਭਾਵੇਂ ਵੀ ਸੋਚ ਸਕਦਾ। ਪਰ ਜੇ ਇਹ ਅਪਾਰਟਮੈਂਟ ਜੇ ਆਪਣਾ ਲੈਟਸ ਸੇ ਕੋਈ ਗੈਸ ਸਟੇਸ਼ਨ ਹੈ ਜਾਂ ਦੂਸਰਾ ਹੈ, ਉਹ ਜੇ ਇੱਕ ਬੰਦਾ ਜਾਂਦਾ ਵੀ ਹੈ ਅਦਰ ਪਰਸਨ ਵਿਲ ਟੇਕ ਇਟ। ਜੇ ਤੁਹਾਡਾ ਇੰਡਸਟਰੀ ਉਹੀ ਹੈ ਨਾ, ਕੋਈ ਪਲਾਜ਼ੇ ਦੇ ਵਿੱਚ ਵੀ ਤੁਹਾਡੇ ਕੋਈ ਸਟੋਰ ਨੇ, ਕੋਈ ਸਟੋਰ ਖਾਲੀ ਕਰ ਗਿਆ, ਦੇਰ ਇਜ਼ ਅ ਟਾਈਮ ਟੂ ਫਿਲ ਇਟ। ਸੋ ਉਹ ਇੱਕ ਕਮਰਸ਼ੀਅਲ ਹੈ ਜਿੱਥੇ ਤੁਸੀਂ ਸਿਰਫ ਲੈਂਡਲੋਰਡ ਦੇ ਤੌਰ ਤੇ ਹੋ। ਲੈਟਸ ਗੈਟ ਡਿਵਾਈਡਡ ਇਨਟੂ ਦਿਸ। ਇੱਕ ਜਗ੍ਹਾ ਤੁਸੀਂ ਸਿਰਫ ਲੈਂਡਲੋਰਡ ਹੋ, ਇੱਕ ਜਗ੍ਹਾ ਤੁਸੀਂ ਹੋ ਕਿ ਐਂਡ ਯੂਜ਼ਰ। ਠੀਕ ਹੈ ਜੀ। ਸੋ ਇਹ ਸਰਟਨ ਕੈਟਾਗਰੀਜ਼ ਓਵਰਲੈਪਿੰਗ ਹੈ ਜਿੱਥੇ ਤੁਸੀਂ ਐਂਡ ਯੂਜ਼ਰ ਦੂਸਰਾ ਵੀ ਆ ਸਕਦੇ। ਹੁਣ ਅਸੀਂ ਇਹ ਦੇਖੀਦਾ ਕਿ ਜਦੋਂ ਕੋਈ ਕਿਸੇ ਬੰਦੇ ਨੇ ਕਮਰਸ਼ੀਅਲ ਲੈਣਾ ਤੇ ਉਹਨੂੰ ਅਸੈਸ ਕਿੱਦਾਂ ਕਰਨਾ। ਠੀਕ ਹੈ ਜੀ। ਉਹਦੇ ਵਿੱਚ 4-5 ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ। ਨੰਬਰ 1 ਤੇ ਤੁਹਾਡੀਆਂ ਐਕਸਪਰਟੀਜ਼ ਕਿੰਨੀਆਂ ਨੇ, ਤੁਹਾਡੀ ਸਕਿੱਲ ਕੀ ਹੈ, ਤੁਸੀਂ ਕਿੰਨਾ ਕੁ ਉਸ ਚੀਜ਼ ਨੂੰ ਜਾਣਦੇ ਹੋ ਉਸ ਪ੍ਰਾਪਰਟੀ ਬਾਰੇ। ਐਜ਼ ਯੂ ਮੈਂਸ਼ਨ ਕਿ ਵੀ ਤੁਹਾਨੂੰ ਨੌਲੇਜ ਹੋਣੀ ਚਾਹੀਦੀ। ਦੂਸਰਾ ਉਹਦੇ ਵਿੱਚ ਆ ਜਾਂਦਾ ਹੈ ਕਿ ਤੁਹਾਡੇ ਕੋਲ ਟਾਈਮ ਔਨ ਹੈਂਡ ਕੀ ਹੈ। ਠੀਕ ਹੈ, ਤੁਹਾਡੀ ਸਕਿੱਲ ਹੋ ਸਕਦੀ ਬਟ ਯੂ ਮੇ ਬੀ ਵੈਰੀ ਬਿਜ਼ੀ, ਯੂ ਡੋਂਟ ਹੈਵ ਟਾਈਮ। ਉਹ ਵੀ ਦੇਖਣਾ ਪੈਂਦਾ ਕਿ ਤੁਹਾਨੂੰ ਕੈਸੀ ਪ੍ਰਾਪਰਟੀ ਸੂਟ ਕਰ ਸਕਦੀ ਹੈ। ਤੁਹਾਨੂੰ ਕੈਸ਼ ਫਲੋ ਇੰਪੋਰਟੈਂਟ ਹੈ ਕਿ ਐਕੁਇਟੀ ਬਿਲਡਿੰਗ ਹੀ ਕਾਫੀ ਹੈ। ਉਹਦੇ ਮੁਤਾਬਕ ਵੀ ਅਸੀਂ ਕੈਟਾਗਰੀ ਪਿਕ ਕਰਾਂਗੇ ਕਿ ਕਿਹੜੀ ਕੰਮ 'ਚ ਹੈ ਕਿਹੜੀ ਨਹੀਂ ਹੈ। ਰਾਈਟ। ਸੋ ਤੁਸੀਂ ਡਾਊਨ ਪੇਮੈਂਟ ਦਾ ਤੁਹਾਡਾ ਸਾਈਜ਼ ਕਿੰਨਾ ਕੁ ਹੈ, ਕਿੰਨਾ ਕੁ ਤੁਸੀਂ ਉਹਨੂੰ ਅੱਗੇ ਪਲੇ ਕਰਨਾ ਚਾਹੁੰਦੇ। ਕਈ ਪ੍ਰਾਪਰਟੀ 'ਚ ਹਾਇਰ ਡਾਊਨ ਪੇਮੈਂਟ ਚਾਹੀਦੀ, ਕਈਆਂ 'ਚ ਘੱਟ ਡਾਊਨ ਪੇਮੈਂਟ ਚਾਹੀਦੀ ਹੈ। ਸੋ ਇਹ ਸਾਰੀਆਂ ਚੀਜ਼ਾਂ ਦੇਖ ਕੇ ਇੱਕ ਤਾਂ ਅਸੀਂ ਅਸੈਸ ਕਰ ਸਕਦੇ ਹਾਂ। ਦੂਸਰਾ ਇਹ ਹੈ ਕਿ ਤੁਸੀਂ ਲਾਈਫ ਦੀ ਕਿਹੜੀ ਸਟੇਜ 'ਤੇ ਹੋ। ਠੀਕ ਹੈ ਜੀ। ਹੁਣ ਜਿਸ ਤਰ੍ਹਾਂ ਪਲਾਜ਼ਾ ਹੈ, ਪਲਾਜ਼ਾ ਜ਼ਿਆਦਾ ਅਸੀਂ ਯੂਜ਼ ਕਰੀਦਾ ਹੈ ਕਿ ਜੇ ਬੰਦੇ ਨੇ ਆਪਣੀ ਰਿਟਾਇਰਮੈਂਟ ਕਰਨੀ ਹੈ। ਜੇ ਨਵਾਂ ਇਨਵੈਸਟਰ ਹੈ ਉਹਨੂੰ ਅਸੀਂ ਪ੍ਰੋਸੈਸ ਹੀ ਨਹੀਂ ਪਾਈਦਾ ਕਿਉਂਕਿ ਉਹ ਤਾਂ ਹੀ ਵਿਲ ਨਾਟ ਬੀ ਏਬਲ ਟੂ ਹੈਂਡਲ ਇਟ। ਇੱਕ ਸਿੰਪਲ ਐਗਜ਼ਾਮਪਲ ਦੇ ਦਿੰਦਾ। ਜੇ ਲੈਟਸ ਸੇ ਤੁਸੀਂ $3 ਮਿਲੀਅਨ ਦਾ ਪਲਾਜ਼ਾ ਜਾਂ 3 ਮਿਲੀਅਨ ਦੀ ਅਪਾਰਟਮੈਂਟ ਬਿਲਡਿੰਗ ਲੈ ਰਹੇ, 3 ਮਿਲੀਅਨ ਦੀ ਅਪਾਰਟਮੈਂਟ ਬਿਲਡਿੰਗ 'ਚ 10 ਯੂਨਿਟ ਹੋ ਸਕਦੇ ਆ। 3 ਮਿਲੀਅਨ ਦੇ ਪਲਾਜ਼ੇ 'ਚ ਪ੍ਰੋਬੇਬਲੀ 4 ਯੂਨਿਟ ਮਿਲੂਗੇ ਤੁਹਾਨੂੰ। ਠੀਕ ਹੈ। ਹੁਣ 4 ਯੂਨਿਟ 'ਚ 1 ਯੂਨਿਟ ਵੇਕੈਂਟ ਹੋ ਗਿਆ, 25% ਵੇਕੈਂਸੀ ਹੋ ਗਈ। ਸਹੀ ਹੈ। ਉਹਨੂੰ ਫਿਲ ਹੋਣ ਨੂੰ ਵੀ 6 ਮਹੀਨੇ ਲੱਗ ਸਕਦੇ, 8 ਮਹੀਨੇ ਲੱਗ ਸਕਦੇ। ਕੀ ਤੁਹਾਡੀ ਕੈਪੈਸਿਟੀ ਹੈ 25% ਵੇਕੈਂਸੀ ਕੈਰੀ ਕਰਨ ਦੀ 6-8 ਮਹੀਨੇ? ਅਪਾਰਟਮੈਂਟ ਬਿਲਡਿੰਗ 'ਚ ਲੈਟਸ ਸੇ 1 ਯੂਨਿਟ ਖਾਲੀ ਹੋ ਗਿਆ, 10% ਵੇਕੈਂਸੀ ਆਈ, ਉਹਨੇ ਛੱਡ ਦੇਣਾ 2 ਵੀਕ ਮਹੀਨੇ 'ਚ ਵੱਧ ਤੋਂ ਵੱਧ। ਸੋ ਉਹ ਤੁਹਾਡੀ ਜਿਹੜੀ ਹੈ ਵੇਕੈਂਸੀ ਘੱਟ ਹੈ। ਸੋ ਦੇਰ ਇਜ਼ ਨੋ ਵਨ ਫਿਕਸ। ਇਹੀ ਜਿਹੜਾ ਆਪਣਾ ਸਾਰੇ ਗੱਲਬਾਤ ਦਾ ਜੋ ਵੀ ਆਪਾਂ ਪਿੱਛੇ ਵੀ ਕੀਤਾ, ਕਿਸੇ ਵੀ ਚੀਜ਼ ਨੂੰ ਤੁਸੀਂ ਬਰੋਡ ਸਟ੍ਰੋਕ ਨਹੀਂ ਕਰ ਸਕਦੇ ਕਿ ਇੱਦਾਂ ਹੁੰਦਾ। ਉਹਦੀ ਅੱਗੇ ਤੋਂ ਅੱਗੇ ਬਰੀਕੀ ਹੈ, ਅੱਗੇ ਤੋਂ ਅੱਗੇ ਬਰੀਕੀ ਹੈ। ਇਹੀ ਪ੍ਰੋਫੈਸ਼ਨਲ ਦਾ ਪਰਪਸ ਹੈ ਜਾਂ ਉਸ ਚੀਜ਼ ਨੂੰ ਸਮਝ ਹੈ ਕਿ ਉਹ ਕਿੰਨੀ ਬਰੀਕੀ ਤੱਕ, ਕਿੰਨੀ ਥੱਲੇ ਤੱਕ ਜਾਣਦਾ। ਉਹ ਨੌਲੇਜ ਦੇ ਨਾਲ ਤੁਸੀਂ ਉਸ ਚੀਜ਼ ਨੂੰ ਕਰ ਸਕਦੇ ਹੋ। ਪਰ ਤੁਹਾਨੂੰ ਕੀ ਲੱਗਦਾ ਵੀ ਇਸ ਵੇਲੇ ਗੁੱਡ ਡੀਲਸ ਹੈ ਜਿਹੜੀਆਂ ਕਮਰਸ਼ੀਅਲ ਸਾਈਡ ਉਹ ਮਾਰਕੀਟ 'ਚ ਅਵੇਲੇਬਲ ਹੈਗੀਆਂ? ਹਾਂਜੀ, ਦੇਖੋ ਉਹਦੇ ਕਾਰਨ ਇਹ ਵੀ ਹੈ ਕਿ ਦੇਖੋ ਦੇਰ ਇਜ਼ ਆਲਵੇਜ਼ ਅ ਰੀਜ਼ਨ ਫॉर ਪੀਪਲ ਟੂ ਸੈਲ।
ਕਈ ਵਾਰੀ ਬੰਦੇ ਪੁੱਛਦੇ ਇਹ ਕਿਉਂ ਸੈਲ ਕਰ ਰਹੇ, ਦੇਖੋ ਪੀਪਲ ਆਰ ਸੈਲਿੰਗ ਰਿਗਾਰਡਲੈਸ। ਉਹ ਕੋਈ ਨਾ ਕੋਈ ਹਰੇਕ ਦੇ ਹੰਡਰਡਸ ਆਫ ਰੀਜ਼ਨਸ ਹੈਗੇ ਨੇ, ਉਹ ਕੋਈ ਨਾ ਕੋਈ ਉਹਨਾਂ ਰੀਜ਼ਨਸ ਵਿੱਚ ਫਿੱਟ ਹੋਏਗਾ। ਕੋਈ ਫੈਮਿਲੀ ਇਸ਼ੂ ਹੈ, ਕੋਈ ਮੂਵਮੈਂਟ ਹੈ, ਕੋਈ ਬੰਦਾ ਰਿਟਾਇਰ ਹੋ ਰਿਹਾ, ਪਰਸਨ ਇਜ਼ ਫਾਈਂਡਿੰਗ ਅਨਦਰ ਅਪਰਚੁਨਿਟੀ, ਰਾਈਟ, ਅ ਬੈਟਰ ਅਪਰਚੁਨਿਟੀ। ਸੋ ਆਈ ਡੋਂਟ ਥਿੰਕ ਇਹ ਮੈਟਰ ਕਰਦਾ, ਪੀਪਲ ਨੇ ਆਲਵੇਜ਼ ਸੈਲ ਕਰਨਾ। ਜਿਸ ਤਰ੍ਹਾਂ ਹੁਣੇ ਆਪਾਂ ਗੱਲ ਕਰ ਰਹੇ ਸੀ, ਇੱਕ ਗੈਸ ਸਟੇਸ਼ਨ ਜਿਹੜਾ ਆਪਣੇ ਕੋਲ ਆਇਆ 13.5% ਕੈਪ ਤੇ ਵਿਕ ਰਿਹਾ। ਹਾਂਜੀ, ਤੇ ਉਹਦੇ ਕੁਐਸਚਨ ਹੈ ਵੀ ਅਕਬਰ ਕਹਿੰਦਾ ਇੰਨਾ 13% ਤੇ ਕਿਉਂ ਵੇਚ ਰਿਹਾ ਜਦ ਗੈਸ ਸਟੇਸ਼ਨ 10% ਤੇ ਵਿਕਦੇ ਆ। ਯਾ ਸੋ ਉਹ ਵੀ ਸਾਰੇ ਕੰਸਰਨ ਹੁੰਦੇ ਨੇ। ਸੋ ਜੇ ਹੁਣ ਇੰਟਰਸਟ ਰੇਟ ਥੋੜਾ ਹਾਈ ਸੀਗਾ, ਮਾਰਕੀਟ ਦਾ ਸੈਂਟੀਮੈਂਟ ਡਾਊਨ ਹੈ, ਤੇ ਉਹ ਫੈਕਟਰੀ ਕਮਰਸ਼ੀਅਲ 'ਚ ਵੀ ਪੈ ਰਿਹਾ। ਹਾਲਾਂਕਿ ਉਹ ਕਾਫੀ ਹੱਦ ਤੱਕ ਪ੍ਰੋਟੈਕਟਡ ਹੈ, ਰਾਈਟ, ਪਰ ਜੇ ਹੁਣ ਤੁਸੀਂ ਅੱਜ ਸੈਲ ਕਰਨਾ ਹੈ, ਮਾਰਕੀਟ ਸੈਂਟੀਮੈਂਟ ਡਾਊਨ ਹੈ, ਰਾਈਟ, ਤੇ ਅਫੈਕਟ ਤਾਂ ਪਏਗਾ। ਤੇ ਜੇ ਹਰ ਚੀਜ਼ ਬਹੁਤ ਚੜੀ ਹੋਈ ਹੈ, ਹੁਣੇ ਤੁਸੀਂ 22 ਦੇ ਵਿੱਚ ਲੈਟਸ ਸੇ ਤੁਸੀਂ ਵੇਚ ਕੇ ਹਟੇ ਸੀ ਇੱਕ ਟਾਊਨ ਹੋਮ, ਤੁਸੀਂ ਸਿੱਧਾ $3 ਲੱਖ ਬਣਾ ਲਿਆ ਸੀ, ਸਿੱਧੀ ਮਨੀ ਆਈ, ਤੇ ਉਸ ਵੇਲੇ ਤੁਹਾਡਾ ਸੈਂਟੀਮੈਂਟ ਹੈ ਨਾ ਚੱਕ ਲੋ ਵਾਲਾ ਕੰਮ, ਤੇ ਕਮਰਸ਼ੀਅਲ 'ਚ ਵੀ ਜਾਂਦਾ। ਤੇ ਦੈਟ ਆਲਸੋ ਲੋਕੀ ਫਿਰ ਪੈਰਾਮੀਟਰ ਤੋਂ ਹਟ ਕੇ ਵੀ ਪ੍ਰਾਈਸ ਮੰਗਦੇ। ਤੇ ਜੋ ਨਹੀਂ ਹੈ ਤਾਂ ਫਿਰ ਪੀਪਲ ਹੈਵ ਟੂ ਗੋ ਵਿਦ ਵਟ ਦਾ ਥਿੰਗ ਇਜ਼। ਸੋ ਪਰ ਇਹ ਹੈ ਕਿ ਕਮਰਸ਼ੀਅਲ ਦੇ ਵਿੱਚ ਜਿੱਦਾਂ ਜੇ ਅਸੀਂ ਪਲਾਜ਼ਾ ਕਿਹਨੂੰ ਲੈ ਕੇ ਦੇਣਾ ਹੈ, ਕਿ ਜਿਹੜਾ ਬੰਦਾ ਮੋਰ ਵੈਰੀ ਵੈਲ ਟੂ ਡੂ ਹੈ, ਜਿਹਦੇ ਕੋਲ ਇਹ ਨਹੀਂ ਕਿ ਸਿਰਫ 35% ਡਾਊਨ ਹੈ, ਹੀ ਸ਼ੁੱਡ ਹੈਵ ਮੋਰ ਕੈਪੈਸਿਟੀ। ਬੰਦਾ ਆਪਣਾ ਲਾਈਫ ਨੂੰ ਰਿਟਾਇਰਮੈਂਟ ਵੱਲ ਨੂੰ ਜਾਣਾ ਚਾਹੁੰਦਾ, 50+ ਕ੍ਰਾਸਿੰਗ ਕਰ ਲਈ, ਜਾਂ ਫਾਈਨੈਂਸ਼ੀਅਲੀ ਬੈਟਰ ਆਫ ਐਟ ਅਦਰ ਏਜ, ਉਹ ਸਾਰੇ ਵਰਲਡ 'ਚ ਟਰੈਵਲ ਕਰਨਾ ਚਾਹੁੰਦਾ, ਤੇ ਇਹਦੇ ਵਿੱਚ ਟੈਨੈਂਟ ਲੌਂਗ ਲੀਜ਼ ਹੁੰਦੇ ਆ। ਸੋ ਪ੍ਰੋ ਕੀ ਆ ਉਹਦਾ ਕਿ ਲੌਂਗ ਲੀਜ਼ ਆ, 5 years 10 years 15 years, ਇੱਕ ਵਾਰੀ ਰੈਂਟ ਕਰਤਾ ਤੇ ਉਹ ਪਰਮਾਨੈਂਟ ਚੱਲ ਰਿਹਾ, ਔਰ ਟੈਨੈਂਟ ਰਾਈਟਸ ਨਹੀਂ ਹੈ ਉਹਦੇ ਵਿੱਚ, ਲੈਂਡਲੋਰਡ ਟੈਨੈਂਟ ਬੋਰਡ ਨਹੀਂ ਹੈ, ਕੋਈ ਟੈਨੈਂਟ ਤੁਹਾਨੂੰ ਇਸ਼ੂ ਕੰਸਰਨ ਕਰਦਾ, ਯੂ ਕੈਨ ਲੌਕ ਹਿਮ ਆਊਟ। ਠੀਕ ਹੈ। ਸੋ ਉਹ ਜਿਹੜੇ ਰੀਜ਼ਨਸ ਕਰਕੇ ਪਲਾਜ਼ਾ ਅਸੀਂ ਮੋਸਟਲੀ ਜਿੰਨਾ ਤੁਸੀਂ ਮਰਜ਼ੀ ਵਧਾ ਸਕਦੇ ਹੋ। ਹਾਂਜੀ, ਡਿਪੈਂਡਿੰਗ ਔਨ ਤੁਹਾਡੀ ਲੀਜ਼ ਸਾਈਨਡ ਹੈ ਕਿ ਨਹੀਂ। ਜੇ ਲੀਜ਼ ਓਪਨ ਹੈ ਤਾਂ ਤੁਸੀਂ ਮਾਰਕੀਟ ਰੇਟਸ ਦੇ ਉੱਤੇ ਲਿਆ ਸਕਦੇ, ਮਾਰਕੀਟ ਦੇ ਉੱਤੇ ਵੀ ਲਿਆ ਸਕਦੇ। ਚਲੋ ਮੈਂ ਕਹਿੰਦਾ ਜੇ ਤੁਸੀਂ ਇਨੀਸ਼ੀਅਲੀ ਵੀ ਜਦੋਂ ਲੀਜ਼ ਸਾਈਨ ਕਰਨੀ ਵੀ ਹੈ, ਉਦੋਂ ਵੀ ਤੁਸੀਂ ਐਵਰੀ ਈਅਰ ਇਨਕਰੀਜ਼ ਕਰਨੀ ਹੈ, ਐਵਰੀ 2 years 3 year 5 year, ਤੁਸੀਂ ਮਤਲਬ ਯੂ ਕੈਨ ਫੈਕਟਰ ਇਨ ਦੋਸ ਥਿੰਗਸ ਸਬਜੈਕਟ ਟੂ ਐਕਸੈਪਟੈਂਸ, ਯੂ ਨੋ, ਦੇ ਦੋਨੋਂ ਪਾਰਟੀਜ਼ ਆਪਣੇ, ਕਿਉਂਕਿ ਇਟਸ ਨਾਟ ਵਨ ਵੇ, ਇਹ ਪਾਰਟ ਆਫ ਨੈਗੋਸ਼ੀਏਸ਼ਨ ਬੇਸਿਕਲੀ, ਕਿਉਂਕਿ ਬਾਇਰਸ ਵਿਲ ਹੈਵ ਟੂ ਸੀ ਦ ਮਾਰਕੀਟ ਕੀ ਹੈ। ਪਰ ਇਹ ਹੈ ਕਿ ਉਹਦੇ ਵਿੱਚ ਤੁਹਾਡੇ ਕੋਲ ਲੌਂਗ ਟਰਮ ਦੇ ਲਈ ਟੈਨੈਂਟਸ ਨੇ, ਯੂ ਕੈਨ ਬੀ ਟਰੈਵਲਿੰਗ ਅਰਾਊਂਡ, ਤੁਹਾਨੂੰ ਮੋਰ ਹੈਂਡਸ ਔਨ ਨਹੀਂ ਹੈ। ਦੂਸਰੇ ਪਾਸੇ ਆ ਜਾਂਦੇ ਆਪਾਂ ਅਪਾਰਟਮੈਂਟ ਬਿਲਡਿੰਗ। ਹੁਣ ਅਪਾਰਟਮੈਂਟ ਬਿਲਡਿੰਗ ਦਾ ਫਾਇਦਾ ਕੀ ਹੈ ਕਿ ਇਹ ਰਿਸੈਸ਼ਨ ਪ੍ਰੂਫ ਹੈ। ਠੀਕ ਹੈ, ਪਲਾਜ਼ਾ ਰਿਸੈਸ਼ਨ ਪ੍ਰੂਫ ਨਹੀਂ ਹੈ। ਸਹੀ, ਰਿਸੈਸ਼ਨ ਹੋਏਗਾ, ਬਿਜ਼ਨਸ ਡਾਊਨ ਗਿਆ ਤਾਂ ਪਲਾਜ਼ਾ ਖਾਲੀ ਹੋ ਸਕਦਾ। ਰਿਸੈਸ਼ਨ ਜਿਹੜੀ ਅਪਾਰਟਮੈਂਟ ਬਿਲਡਿੰਗ ਹੈ, ਉਹ ਜਿੰਨਾ ਬਿਜ਼ਨਸ ਡਾਊਨ ਹੋਊਗਾ, ਰਿਸੈਸ਼ਨ ਦੇ ਵਿੱਚ ਜਿੰਨਾ ਜੌਬਸ ਜਾਂਦੀਆਂ ਨੇ, ਉਹਨਾਂ ਉਹ ਅਪਾਰਟਮੈਂਟ ਬਿਲਡਿੰਗਸ ਫਿਲ ਅਪ ਹੁੰਦੀਆਂ। ਠੀਕ ਹੈ ਜੀ। ਸੋ ਇਹ ਰਿਸੈਸ਼ਨ ਪ੍ਰੂਫ ਹੈ, ਇਹ ਕਿਸੇ ਵੀ ਜਗ੍ਹਾ ਫਿੱਟ ਹੋ ਸਕਦੀ ਹੈ। ਤੁਸੀਂ ਆਪਣੀ ਇਨਵੈਸਟਮੈਂਟ ਦੀ ਜਰਨੀ 'ਚ ਕਿਤੇ ਵੀ ਹੋ, right, as long as you can buy that kind of thing, it can fit into anyone. It is safe, very safe investment, but it is also more headache investment compared to plaza. ਠੀਕ ਹੈ, ਕਿਉਂਕਿ ਟੈਨੈਂਟ ਟਰਨਓਵਰ ਜ਼ਿਆਦਾ ਹੈ, ਔਰ ਰੈਂਟਲ ਡਿਪੈਂਡਿੰਗ ਔਨ ਤੁਸੀਂ ਕਿਹੜੇ ਪ੍ਰੋਵਿੰਸ 'ਚੋਂ, ਲੈਂਡਲੋਰਡ ਟੈਨੈਂਟ ਬੋਰਡ ਦਾ ਵੀ ਇਸ਼ੂ ਕੰਸਰਨ ਹੋ ਸਕਦਾ। ਸੋ ਜਿਸ ਤਰ੍ਹਾਂ ਅਲਬਰਟਾ 'ਚ ਘੱਟ ਹੈ, ਓਨਟਾਰੀਓ ਦੇ ਵਿੱਚ ਜ਼ਿਆਦਾ ਹੈ। ਸੋ ਇਹ ਚੀਜ਼ਾਂ ਦੇ ਕਰਕੇ ਥੋੜ੍ਹਾ ਜਿਹਾ ਉਸ ਚੀਜ਼ ਆ ਜਾਂਦਾ। ਪਰ ਅਪਾਰਟਮੈਂਟ ਬਿਲਡਿੰਗਸ ਅਦਰਵਾਈਜ਼ ਇਜ਼ ਜਿਹਨੂੰ ਸੇਫਟੀ ਰਿਸਕ ਨਹੀਂ ਚਾਹੀਦਾ, ਉਹਦੇ ਲਈ ਬੈਟਰ ਤੇ ਪੁਆਇੰਟ ਆਫ ਵਿਊ ਤੋਂ ਵੀ ਇਹ ਰਿਜ਼ਲਟ, ਹਾਂ, ਇਹਦੇ ਤੇ ਰੇਟ ਆਫ ਇੰਟਰਸਟ ਤੁਹਾਨੂੰ ਘੱਟ ਮਿਲਦਾ ਹੈ। ਹਾਂਜੀ, ਤੇ ਪਰ ਮਿਲਦਾ ਵੀ ਕੈਪ ਰੇਟ ਵੀ ਤਾਂ ਘੱਟ ਹੀ ਮਿਲਦਾ ਨਾ। ਸੋ ਬਰਾਬਰ ਹੋ ਜਾਂਦਾ। ਜੇ ਉਹਦਾ ਰੇਟ ਆਫ ਇੰਟਰਸਟ ਰੇਟ ਘੱਟ ਹੈ ਤਾਂ ਪਲਾਜ਼ਾ ਤੁਹਾਨੂੰ ਥੋੜਾ ਜਿਹਾ ਵੱਧ ਹਾਇਰ ਕੈਪ ਰੇਟ ਤੇ ਮਿਲਦਾ, ਅਪਾਰਟਮੈਂਟ ਬਿਲਡਿੰਗ ਤੁਹਾਨੂੰ ਘੱਟ ਮਿਲਦੀ ਹੈ। ਅਪਾਰਟਮੈਂਟ ਬਿਲਡਿੰਗਸ ਵਿੱਚ ਆਪਾਂ ਨੈਕਸਟ ਸੈਸ਼ਨ ਦੇ ਵਿੱਚ ਗੱਲ ਕਰਾਂਗੇ। CMHC ਦੀ ਬਹੁਤ ਵਧੀਆ ਆਪਸ਼ਨ ਹੈ, ਰਾਈਟ। ਇਟ ਇਜ਼ ਜੇ ਅੱਜ ਦੇ ਟਾਈਮ ਦੇ ਵਿੱਚ ਕਿਸੇ ਚੀਜ਼ 'ਚ ਕੰਮ ਕਰਨਾ ਹੈ ਤਾਂ CMHC ਕੁਡ ਬੀ ਐਨ ਅਮੇਜ਼ਿੰਗ ਅਪਰਚੁਨਿਟੀ ਫॉर ਪੀਪਲ। ਪਰ ਉਹ ਇਟ ਵਿਲ ਨੀਡ ਅਨਦਰ ਕੰਪਲੀਟ ਵੀਡੀਓ ਅਬਾਊਟ ਦੈਟ, ਸੋ ਮੈਂ ਉਹਨੂੰ ਵੀ ਆਪਾਂ ਨੈਕਸਟ ਟਾਈਮ ਗੱਲ ਕਰਾਂਗੇ। ਠੀਕ ਹੈ ਜੀ। ਸੋ ਇੱਕ ਚੀਜ਼ ਤੁਸੀਂ ਹੋਰ ਧਿਆਨ ਦੇਣੀ, ਜਿਸ ਤਰ੍ਹਾਂ ਅਪਾਰਟਮੈਂਟ ਬਿਲਡਿੰਗ ਜਦੋਂ ਆਪਾਂ ਗੈਸ ਸਟੇਸ਼ਨ ਜਾਂ ਦੂਸਰੀ ਚੀਜ਼ ਵੀ ਦੇਖਦੇ ਹਾਂ, ਜਿੱਦਾਂ ਬਿਜ਼ਨਸ ਦੀ ਮੈਂ ਜੋ ਤੁਹਾਨੂੰ ਉਹਦਾ ਜਿਹੜਾ ਬਿਜ਼ਨਸ ਐਲੀਮੈਂਟ ਹੈ ਉਹਦੇ ਬਾਰੇ ਨਹੀਂ ਮੈਂ ਗੱਲ ਕਰਾਂਗਾ, ਕਿਉਂਕਿ ਉਹ ਆਪਾਂ ਪਿਛਲੀ ਵੀਡੀਓ 'ਚ ਬਿਜ਼ਨਸ ਨੂੰ ਕਿੱਦਾਂ ਲੈਣਾ ਉਹਦੇ ਬਾਰੇ ਆਪਾਂ ਗੱਲ ਕੀਤੀ ਸੀ। ਜੇ ਤੁਸੀਂ ਕੋਈ ਵੀ ਤੁਹਾਡਾ ਕੁਐਸਚਨ ਹੈ ਬਿਜ਼ਨਸ ਦੇ ਉੱਤੇ,
ਤੇ ਪਲੀਜ਼ ਗੋ ਬੈਕ ਇਨਟੂ ਟੀਮ ਅਮਿਤੇਰੀ ਦੇ YouTube ਚੈਨਲ ਤੇ, ਉੱਥੇ ਤੁਹਾਨੂੰ ਬਿਜ਼ਨਸ ਦੇ ਉੱਤੇ ਵੀਡੀਓ ਮਿਲ ਜੇਗੀ। ਉਹ ਸੀ 30 to 40 ਮਿੰਟਸ ਪੂਰਾ ਐਕਸਪਲੇਨ ਕੀਤਾ ਹੈ ਕਿ ਬਿਜ਼ਨਸ ਲੈਣ ਲੱਗੇ ਕੀ ਧਿਆਨ ਰੱਖਣਾ। ਸੋ ਕਿਉਂਕਿ ਜਿਹੜੀਆਂ ਵੱਡੀਆਂ ਇਨਵੈਸਟਮੈਂਟਸ ਵੀ ਨੇ, ਗੈਸ ਸਟੇਸ਼ਨਸ ਹੈ ਜਾਂ ਆਪਣੇ ਹੋਟਲਸ ਨੇ ਜਾਂ ਦੂਸਰੇ ਨੇ, ਇਹਨਾਂ ਦੇ ਵਿੱਚ ਵੀ ਬਿਜ਼ਨਸ ਕੰਪੋਨੈਂਟ ਬਹੁਤ ਵੱਡਾ ਹੈ। ਸੋ ਹੁਣ ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਇਹ ਐਕਚੁਅਲੀ ਇਹਨਾਂ ਦਾ ਹਾਈਬ੍ਰਿਡ ਹੈ ਰਾਈਟ। ਹਾਈਬ੍ਰਿਡ ਮੈਂ ਇਸ ਵਾਸਤੇ ਕਹਿ ਰਿਹਾ ਕਿ ਲੈਟਸ ਸੇ ਤੁਹਾਨੂੰ 1.5 ਲੱਖ ਦੀ ਇਨਕਮ ਵਾਲਾ ਕਨਵੀਨੀਅੰਸ ਲੈਣਾ, ਉਹ ਤੁਹਾਨੂੰ ਮਿਲ ਜਾਏਗਾ ਲੈਟਸ ਸੇ 2.5 ਲੱਖ ਦੀ ਰੇਂਜ। ਤੁਸੀਂ 2.5 ਲੱਖ ਦੀ ਇਨਕਮ ਵਾਲਾ ਗੈਸ ਸਟੇਸ਼ਨ ਲੈਣਾ ਤਾਂ 2 ਮਿਲੀਅਨ ਤੇ ਪਹੁੰਚ ਜਾਣਾ। 100,000 ਵਧਿਆ ਪਰ ਉਧਰੋਂ ਤੁਹਾਡਾ ਪ੍ਰਾਈਸ ਵਧ ਗਿਆ 1.75 ਮਿਲੀਅਨ। ਸੋ 1.75 ਕੀ ਹੈ? ਉਹ ਤੁਸੀਂ ਐਕਚੁਅਲੀ ਇਨਵੈਸਟਮੈਂਟ ਕੀਤੀ ਹੈ, ਉਹ ਕਮਰਸ਼ੀਅਲ ਇਨਵੈਸਟਮੈਂਟ ਹੈ। ਸੋ ਦੈਟਸ ਵਾਈ ਆਈ ਕਾਊਂਟ ਜਿਹੜੇ ਆਹ ਗੈਸ ਸਟੇਸ਼ਨ, ਹੋਟਲਸ, ਪਲਾਜ਼ਾ, ਅਪਾਰਟਮੈਂਟ ਬਿਲਡਿੰਗ ਇੱਕੋ ਹੀ ਕੈਟਾਗਰੀ 'ਚ। ਸਿਰਫ ਫਰਕ ਕੀ ਹੈ ਕਿ ਇਹ ਜਿਹੜੀ ਪਹਿਲੇ ਦੋ ਹੈ ਇਹ ਪੈਸਿਵ ਇਨਵੈਸਟਮੈਂਟਸ ਹੈ, ਪਲਾਜ਼ਾ ਤੇ ਅਪਾਰਟਮੈਂਟ ਬਿਲਡਿੰਗ, ਤੇ ਇਹ ਐਕਟਿਵ ਇਨਵੈਸਟਮੈਂਟ ਹੈ। ਇਹਦੇ ਵਿੱਚੋਂ ਤੁਹਾਨੂੰ ਇੱਕੋ ਹੀ ਜਗ੍ਹਾ ਦੋਨੋਂ ਕੰਮ ਪੂਰੇ ਹੋ ਰਹੇ। ਜੇ ਤੁਸੀਂ ਪਲਾਜ਼ਾ ਅਪਾਰਟਮੈਂਟ ਬਿਲਡਿੰਗ ਲਈ ਹੈ, ਮੋਸਟ ਪ੍ਰੋਬਬਲੀ ਤੁਸੀਂ ਕੋਈ ਹੋਰ ਬਿਜ਼ਨਸ ਰਨ ਕਰ ਰਹੇ ਹੋ, ਜੌਬ ਕਰ ਰਹੇ ਹੋ, ਇਹਦੇ ਵਿੱਚ ਤੁਹਾਡੀ ਜੌਬ ਤੇ ਤੁਹਾਡੀ ਇਨਵੈਸਟਮੈਂਟ ਇੱਕ ਜਗ੍ਹਾ ਤੇ ਆ ਗਈ। ਤੁਸੀਂ ਗੈਸ ਸਟੇਸ਼ਨ 'ਚ ਆਪਣੇ ਆਪ ਟੈਨੈਂਟ ਹੈ ਬਸ। ਸੋ ਯੂ ਆਰ ਪੇਇੰਗ ਆਫ ਯੋਰ ਪ੍ਰੋਪਰਟੀ ਰਾਈਟ ਉਹਦੇ ਨਾਲ। ਸੋ ਤੁਸੀਂ ਬਿਜ਼ਨਸ ਵੀ ਇੱਕ ਸਪੌਟ ਜਗ੍ਹਾ ਤੋਂ ਕਰ ਰਹੇ ਹੋ ਤੇ ਤੁਸੀਂ ਆਪਣਾ ਰੀਅਲ ਏਸਟੇਟ ਪੋਰਟਫੋਲੀਓ ਵੀ ਤੁਸੀਂ ਉੱਥੇ ਕਰ ਰਹੇ ਹੋ। ਇਹ ਇਸ ਢੰਗ ਨਾਲ ਦੇਖਣ ਵਾਲੀ ਚੀਜ਼ ਹੈ। ਸੋ ਉਹਦੇ ਵਿੱਚ ਜਦੋਂ ਤੁਸੀਂ ਅੱਗੇ ਜਾਣਾ ਤਾਂ ਫਰਦਰ ਬਰੀਕੀ 'ਚ ਚੱਲਦੇ ਇਹਦੇ ਕਿ ਉਹਦੇ ਵਿੱਚ ਤੁਸੀਂ ਜੇ ਸਹੀ ਮੈਨੇ 'ਚ ਇਹ ਅਸੈਸ ਕਰਨਾ ਹੈ ਤੇ ਤੁਹਾਨੂੰ ਇਹਨਾਂ ਨੂੰ ਪਲਾਜ਼ੇ ਦੇ ਨਾਲ ਵੀ ਤੇ ਅਪਾਰਟਮੈਂਟ ਬਿਲਡਿੰਗ ਨੂੰ ਇੱਕ ਪਾਸੇ ਕੈਲਕੂਲੇਸ਼ਨ ਕਰਕੇ ਤੇ ਦੂਸਰੇ ਪਾਸੇ ਤੁਸੀਂ ਇਹਨਾਂ ਨੂੰ ਲੈ ਕੇ ਇਹਦੀ ਕੈਲਕੂਲੇਸ਼ਨ ਲੈ ਕੇ ਚੱਲ ਸਕਦੇ ਆ। ਸੋ ਇਹਦੇ ਵਿੱਚ ਲੈਟਸ ਸੇ ਤੁਹਾਡੇ ਕੋਲ ਕੋਈ ਸੋਰਸ ਆਫ ਇਨਕਮ ਬਿਜ਼ਨਸ ਹੈ ਜਾਂ ਤੁਹਾਡੀ ਦੂਜੀ ਇਨਕਮ ਹੈ, ਤੁਸੀਂ 5 ਸਾਲ ਦਾ ਜੇ ਤੁਸੀਂ ਕੈਲਕੂਲੇਸ਼ਨ ਕਰਦੇ ਆ ਆਪਣੀ ਇਨਕਮ ਪਲੱਸ ਇਨਵੈਸਟਮੈਂਟ ਦੀ, ਉਹ ਪਲੱਸ ਇਨਵੈਸਟਮੈਂਟ ਦੀ ਡਾਊਨ ਪੇਮੈਂਟ। ਇੱਕ ਚੀਜ਼ ਦਾ ਖਿਆਲ ਰੱਖੋ ਕਿ ਪਲਾਜ਼ਾ ਤੇ ਅਪਾਰਟਮੈਂਟ ਬਿਲਡਿੰਗ 'ਚ ਡਾਊਨ ਪੇਮੈਂਟ ਘੱਟ ਚਾਹੀਦੀ ਹੈ। ਸੋ ਜੇ ਤੁਸੀਂ ਇੱਥੇ 5 ਮਿਲੀਅਨ ਦਾ ਗੈਸ ਸਟੇਸ਼ਨ ਲੈਣਾ ਤੇ ਤੁਹਾਨੂੰ ਡਾਊਨ ਪੇਮੈਂਟ ਉਹਦੇ ਵਿੱਚ ਉਸ ਹਿਸਾਬ ਨਾਲ ਜ਼ਿਆਦਾ ਚਾਹੀਦੀ, ਇਹ 'ਚ ਤੁਹਾਨੂੰ ਘੱਟ ਹੋ ਸਕਦੀ ਹੈ ਰਾਈਟ। ਸੋ ਉਹਦੇ ਵਿੱਚ ਕੀ ਅਗੇਨ ਇਟ ਵੇਰੀਜ਼ ਫਰਮ ਪਰਸਨ ਟੂ ਪਰਸਨ। ਸੋ ਉਹ ਤੁਸੀਂ ਜਦੋਂ ਕੈਲਕੂਲੇਸ਼ਨ ਕਰਨੀ ਹੈ ਤਾਂ ਸਹੀ ਮੈਨੇ ਦੀ ਡੀਪ ਕੈਲਕੂਲੇਸ਼ਨ ਉਸ ਚੀਜ਼ ਦੀ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਸੇਮ ਰਿਜ਼ਲਟ, ਆਈ ਵੁੱਡ ਸੇ ਤੁਹਾਨੂੰ ਬੈਟਰ ਰਿਜ਼ਲਟ ਆ ਸਕਦਾ ਹੈ ਪਲਾਜ਼ਾ ਅਪਾਰਟਮੈਂਟ ਬਿਲਡਿੰਗ ਥਾਨੀ ਐਜ਼ ਕੰਪੇਅਰ ਟੂ ਹੋਟਲ ਜਾਂ ਗੈਸ ਸਟੇਸ਼ਨ ਰਾਈਟ। ਸੋ ਇਹ ਸਾਡੇ ਕੋਲ ਪੂਰੀ ਕੈਲਕੂਲੇਸ਼ਨ ਉਸ ਚੀਜ਼ ਦੇ ਬਣੀਆਂ ਹੋਈਆਂ ਕਿ ਜੇ ਬੰਦੇ ਨੇ ਦੇਖਣਾ ਕਿ ਉਹ ਕਿੱਥੇ ਪਹੁੰਚਦਾ ਇਹ ਲੈ ਕੇ। ਜਾਂ ਦੂਸਰੀ ਚੀਜ਼ ਦੂਸਰੇ ਹੈ ਇੱਕ ਜਿਹੜਾ ਕੰਸਰਨ, ਚਾਹੇ ਇਹ ਇਹਨਾਂ 'ਚ ਰੀਅਲ ਏਸਟੇਟ ਇਨਵੈਸਟਮੈਂਟ ਫੈਕਟਰ ਹੈ ਪਰ ਇਹ ਹੈ ਬਿਜ਼ਨਸ ਹੀ। ਬਿਜ਼ਨਸ ਡਾਊਨ ਗਿਆ ਤਾਂ ਤੁਹਾਡੀ ਪ੍ਰਾਪਰਟੀ ਵੈਲਿਊ ਵੀ ਡਾਊਨ ਗਈ। ਤੁਹਾਡੇ ਗੈਸ ਸਟੇਸ਼ਨ ਦੇ ਵਿੱਚ ਜੇ ਕੋਈ ਤੁਹਾਡਾ ਬਿਜ਼ਨਸ ਡਾਊਨ ਹੋ ਗਿਆ ਤਾਂ ਤੁਹਾਡੀ ਸਾਰੀ ਪ੍ਰਾਪਰਟੀ ਵੈਲਿਊ ਡਾਊਨ ਹੋ ਗਈ। ਜਦ ਕਿ ਜੇ ਤੁਸੀਂ ਪਲਾਜ਼ਾ ਜਾਂ ਅਪਾਰਟਮੈਂਟ ਬਿਲਡਿੰਗ ਲਈ ਹੈ ਤਾਂ ਤੁਹਾਡਾ ਬਿਜ਼ਨਸ ਸੈਪਰੇਟ ਹੈ। ਤੁਸੀਂ 2.5 ਲੱਖ ਬਿਜ਼ਨਸ ਤੋਂ ਬਣਾ ਰਹੇ ਤੇ ਬਾਕੀ ਤੁਸੀਂ 2-3 ਮਿਲੀਅਨ ਦੀ ਇਹ ਲਈ ਹੈ। ਜੇ ਤੁਹਾਡਾ ਬਿਜ਼ਨਸ ਡਾਊਨ ਗਿਆ ਤਾਂ ਆਹੀ ਹਿੱਸਾ ਡਾਊਨ ਗਿਆ, ਇਹ ਸੇਫ ਹੈ। ਬੇਸਿਕਲੀ ਉੱਥੇ ਡਾਈਵਰਸਿਫਾਈ ਕਰਤਾ ਰਿਸਕ। ਇੱਥੇ ਤੁਸੀਂ ਜਿਹੜਾ ਤੁਹਾਡੇ ਆਲ ਦਾ ਐਗਸ ਇਨਟੂ ਦਾ ਵਨ ਬਾਸਕਟ, ਆਲ ਦਾ ਐਗਸ ਇਨਟੂ ਵਨ ਬਾਸਕਟ। ਪਰ ਉਹਦਾ ਇਹ ਵੀ ਚੱਕਰ ਹੈ ਨਾ ਜੀ ਕਿ ਜੇ ਲੈਟਸ ਸੇ ਤੁਸੀਂ ਇੱਥੇ ਕੋਈ ਬਿਜ਼ਨਸ ਕੁਝ ਹੋ ਵੀ ਜਾਵੇ, ਤੁਹਾਡੇ ਕੋਲ ਅਪਾਰਟਮੈਂਟ ਬਿਲਡਿੰਗ ਹੈ, ਯੂ ਕੁਡ ਈਵਨ ਯੂਜ਼ ਦੈਟ, ਪਰ ਹੁਣ ਤੁਸੀਂ ਗੈਸ ਸਟੇਸ਼ਨ ਜਾ ਕੇ ਥੋੜੀ ਰਹਿ ਲੋਗੇ। ਸਹੀ ਹੈ ਰਾਈਟ। ਸੋ ਜੇ ਉਹ ਬਿਜ਼ਨਸ ਡਾਊਨ ਹੋ ਗਿਆ ਤਾਂ ਗੈਸ ਸਟੇਸ਼ਨ ਇਜ਼ ਡਿਜ਼ਾਈਨਡ ਓਨਲੀ ਫॉर ਅ ਗੈਸ ਸਟੇਸ਼ਨ ਤੇ ਯੂ ਕੈਨ ਨਾਟ ਡੂ ਐਨੀਥਿੰਗ ਐਲਸ। ਬਟ ਅੱਜ ਦੀ ਡੇਟ 'ਚ ਇਸੇ ਕਰਕੇ ਗੈਸ ਸਟੇਸ਼ਨ ਵੀ ਜਿਹੜੇ ਉਸੇ ਤਰ੍ਹਾਂ ਦੇ ਵਿਕਦੇ ਜਿਹਦੇ 'ਚ ਓਨਲੀ ਗੈਸ ਦਾ ਕੰਪੋਨੈਂਟ ਨਹੀਂ, ਗੈਸ ਹੈ, ਕਨਵੀਨੀਅੰਸ ਹੈ, ਨਾਲ ਤੁਹਾਡਾ ਕੋਈ ਰੈਸਟੋਰੈਂਟ ਹੈ, ਕੋਈ ਰੈਂਟਲ ਇਨਕਮ ਹੈ, ਕੋਈ ਅਪਾਰਟਮੈਂਟ ਬਿਲਡਿੰਗ ਹੈ, ਕੋਈ ਕਾਰ ਵਾਸ਼ ਹੈ, ਨਾਲ ਉਹਦੇ LCBO ਹੈ। ਤੇ ਇਸੇ ਕਰਕੇ ਹੁਣ ਜਿਹੜਾ ਗੈਸ ਸਟੇਸ਼ਨ ਦਾ ਬਿਜ਼ਨਸ ਵੀ ਹੈ, ਲੋਕ ਇਕੱਲਾ ਗੈਸ ਦੇ ਪੁਆਇੰਟ ਆਫ ਵਿਊ ਦੇਖਦੇ, ਦੇ ਲੁੱਕ ਐਟ ਫਰੋਮ ਮਲਟੀਪਲ ਬਿਜ਼ਨਸ ਪੁਆਇੰਟ ਆਫ ਵਿਊ। ਹਾਂਜੀ, ਕਿ ਵੀ ਮਲਟੀਪਲ ਸਟਰੀਮਸ ਔਨ ਇਨਕਮ ਦੀਆਂ। ਕੱਲ੍ਹ ਨੂੰ ਫਰਜ਼ ਕਰੋ ਜਿਵੇਂ EV ਵਹੀਕਲ ਆ ਰਹੇ ਹੈ, ਗੈਸ ਦੀ ਸੇਲ ਕੱਲ੍ਹ ਨੂੰ ਘਟ ਗਈ ਤੁਹਾਡੀ, ਤੁਸੀਂ ਇਕੱਲੇ ਗੈਸ ਦੇ ਸਿਰ ਤੇ ਨਹੀਂ ਬੈਠ ਸਕਦੇ ਨਾ। ਐਗਰੀਡ। ਸੋ ਇਸੇ ਵਾਸਤੇ ਆਈ ਐਗਰੀ ਵਿਦ ਯੂ 100% ਕਿ ਕੱਲਾ ਗੈਸ ਸਟੇਸ਼ਨ ਤੁਸੀਂ ਗੈਸ ਤੇ ਨਹੀਂ ਰਹਿ ਸਕਦੇ, ਨਾਲ ਜੇ ਤੁਹਾਡਾ ਮਲਟੀਪਲ ਆਪਸ਼ਨਸ ਹੈ ਤੇ ਉਹ ਬੈਟਰ ਹੈ। ਇਹ ਨਹੀਂ ਕਿ ਲੈ ਨਹੀਂ ਸਕਦੇ, ਪਰ ਇਹ ਹੈ ਕਿ ਯੂ ਨੀਡ ਟੂ ਬੀ ਅਵੇਅਰ ਆਫ ਦੈਟ ਕਿ ਵੀ ਇਹ ਰਿਸਕ ਐਲੀਮੈਂਟ ਲੈਣ ਨੂੰ ਲੈਂਦੇ ਆ ਲੋਕ, ਬਟ ਉਹਦੇ ਚ ਫਿਰ ਅਗੇਨ ਤੁਹਾਡਾ ਰਿਸਕ ਕਨਸੈਂਟਰੇਟਡ ਹੋ ਗਿਆ। ਇਫ ਯੂ ਹੈਵ ਅ ਮਲਟੀਪਲ ਬਿਜ਼ਨਸ ਯੂਰ ਰਿਸਕ ਇਜ਼ ਡਾਈਵਰਸਿਫਾਈਡ। ਐਂਡ ਸੈਕੰਡ ਥਿੰਗ, ਤੁਸੀਂ 10% ਫਾਰ ਐਗਜ਼ਾਮਪਲ ਜਾਂ 12% ਕੈਪ ਰੇਟ ਦੀ ਚੀਜ਼ ਲੈ ਲਈ
ਜੇ ਤੁਹਾਡੀ ਰੈਂਟਲ ਇਨਕਮ ਆ ਰਹੀ ਹੈ ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ, ਉਹ 5-6% ਕੈਪ ਦੀ ਹੈ, ਹਾਂਜੀ। ਮਿਲ ਗਈ ਤੁਹਾਨੂੰ 10% ਕੈਪ ਤੇ ਹੀ, ਰਾਈਟ। ਤਾਂ ਉੱਥੇ ਤੁਸੀਂ ਯੂ ਐਂਡ ਅਪ ਮੇਕਿੰਗ ਮਨੀ। ਦੂਸਰਾ ਜਿਹੜਾ ਹੈਗਾ ਬਿਜ਼ਨਸ ਦਾ, ਜਿਹੜਾ ਆਪਾਂ ਪਿਛਲੀ ਵਾਰੀ ਗੱਲ ਕੀਤੀ ਸੀ ਕਿ ਬਿਜ਼ਨਸ ਦੇ ਵਿੱਚ the only benefit of business versus job is ਕਿ you can create more units। ਸੋ ਤੁਸੀਂ ਇਹ ਦੇਖੋਗੇ ਕਿ ਕਾਫੀ ਬੰਦੇ, ਜੇ ਉਹਨਾਂ ਕੋਲ ਇੱਕ ਗੈਸ ਸਟੇਸ਼ਨ ਹੈ ਤੇ ਉਹਨਾਂ ਨੇ ਮਲਟੀਪਲ ਗੈਸ ਸਟੇਸ਼ਨ ਬਾਈ ਕਰ ਲਏ, ਉਹਦੇ ਨਾਲ ਰਿਸਕ ਮਿਟੀਗੇਟ ਹੋ ਗਿਆ ਨਾ। ਹੁਣ ਲੈਟਸ ਸੇ ਕਿਸੇ ਏਰੀਆ ਦੇ ਵਿੱਚ ਬਿਜ਼ਨਸ ਥੋੜਾ ਡਾਊਨ ਗਿਆ, ਦੂਜਿਆਂ ਨੂੰ ਬੈਲੈਂਸ ਕਰ ਦਿੰਦਾ। ਜਾਂ ਜੇ ਹੁਣ ਹੋਟਲਸ ਨੇ, ਉਹ ਤੁਸੀਂ ਇਹ ਦੇਖੋਗੇ ਜਿਹੜੇ ਬੰਦੇ ਹੋਟਲਸ ਵਿੱਚ ਆ ਜਾਂਦੇ, ਫਿਰ ਅੱਗੇ ਹੋਟਲਸ ਹੀ ਖਰੀਦੇ ਜਾਂਦੇ ਆ। ਇੱਕ ਤਾਂ ਤੁਹਾਨੂੰ ਨੋ ਆਵਾਜ਼ ਐਕਸਪਰਟਿਜ਼ ਹੋ ਜਾਂਦੀ ਹੈ ਨਾ ਤੁਹਾਡੀ। ਬੇਸਿਕਲੀ ਹੁਣ ਜੌਬ 'ਚ ਤੁਸੀਂ ਜਿਹੜਾ ਟਾਈਮ ਸਪੈਂਡ ਕੀਤਾ, ਯੂ ਵਰਕ ਫॉर ਅਦਰਸ, ਕਿ ਨਹੀਂ? ਐਕਸਪਰਟਿਜ਼ ਨੋ ਡਾਊਟ ਤੁਹਾਡੇ ਕੋਲ ਆ ਗਈ, ਬਟ ਤੁਸੀਂ ਆਪਣੀ ਐਕਸਪਰਟਿਜ਼ ਕਿਸੇ ਵਾਸਤੇ ਯੂਜ਼ ਕਰ ਰਹੇ ਹੋ। ਆਪਣੇ ਬਿਜ਼ਨਸ 'ਚ ਜੇ ਤੁਸੀਂ ਐਕਸਪਰਟਿਜ਼ ਬਣਾ ਲਈ, ਉਹ ਐਕਸਪਰਟਿਜ਼ ਤੁਹਾਡੇ ਹੀ ਕੰਮ ਆ ਰਹੀ ਹੈ। ਉਸ ਤੋਂ ਬਾਅਦ ਮਨੀ ਤਾਂ ਡੈਫੀਨੇਟਲੀ ਤੁਸੀਂ ਚਾਹੇ ਜੌਬ ਕਰਦੇ ਹੋ ਚਾਹੇ ਤੁਸੀਂ ਬਿਜ਼ਨਸ ਕਰਦੇ ਹੋ, ਪੈਸਾ ਤਾਂ ਕੁਛ ਨਾ ਕੁਛ ਤੁਸੀਂ ਬਣਾਉਣੇ ਹੀ ਹੋ, ਸੇਵ ਕਰਦੇ ਹੀ ਹੋ। ਤੇ ਉਹਨੂੰ ਜੇ ਜੌਬ ਚੁਣਦੇ ਹੋ ਤੁਸੀਂ, ਉਹੀ ਪੈਸਾ ਤੁਸੀਂ ਕਿਤੇ ਹੋਰ ਲਾ ਕੇ ਉਹਨੂੰ ਵਧਾਉਣ ਦੀ ਕੋਸ਼ਿਸ਼ ਕਰਦੇ ਹੋ। ਜੋ ਤੁਸੀਂ ਬਿਜ਼ਨਸ 'ਚ ਹੋ, ਉਦੋਂ ਤੁਸੀਂ ਆਪਣਾ ਸੇਮ ਬਿਜ਼ਨਸ ਉਹਨੂੰ ਹੀ ਮਲਟੀਪਲਾਈ ਕਰਨ ਦੀ ਕੋਸ਼ਿਸ਼ ਕਰਦੇ ਹੋ, ਬਿਕੋਜ਼ ਯੂ ਨੋ ਯੂਰ ਬਿਜ਼ਨਸ। ਹਾਂਜੀ ਜੀ। ਸੋ ਜਿੱਦਾਂ ਹੁਣ ਆਪਾਂ ਉਹ ਟੀਮ ਮੀਟਿੰਗ ਦੀ ਗੱਲ ਕਰ ਰਹੇ ਸੀ ਕਿ ਜਿਹੜਾ ਪਹਿਲੀ ਪ੍ਰਾਪਰਟੀ ਕੋਈ ਬੰਦਾ ਲੈਂਦਾ ਹੈ, ਹਾਂਜੀ, ਉਹ ਇਜ਼ ਮੋਰ ਲਾਈਕ ਅ ਜੌਬ, ਤੁਸੀਂ ਆਪ ਹੀ ਉਹਦੇ ਉੱਤੇ ਹੋ। ਹਾਂਜੀ, ਉਹਦੇ ਲਈ ਇੱਕ ਸਕਿੱਲ ਲੈਵਲ ਤੁਹਾਨੂੰ ਓਨਾ ਕੁ ਚਾਹੀਦਾ। ਪਰ ਜਦੋਂ ਤੁਸੀਂ ਇੱਕ ਦੇ ਦੋ ਕਰਨੇ ਨੇ, ਉਹਦੇ ਵਿੱਚ ਤੁਹਾਡੀ ਹੋਰ ਬਹੁਤ ਚੀਜ਼ਾਂ ਨਾਲ ਐਡ ਹੋ ਜਾਂਦੀਆਂ। ਤੁਸੀਂ ਉੱਤੇ ਖੜ ਕੇ ਸੁਪਰਵਾਈਜ਼ ਕਰਨਾ ਇਜ਼ ਵਨ ਥਿੰਗ, ਤੇ ਤੁਸੀਂ ਅਨਦਰ ਯੂਨਿਟ ਨੂੰ ਅਨਦਰ ਲੋਕੇਸ਼ਨ ਤੇ ਮੈਨੇਜ ਕਰਨਾ, ਉਹ ਥੋੜਾ ਹਾਇਰ ਸਕਿੱਲ ਚਾਹੀਦੀ। ਉਹ 'ਚ ਤੁਹਾਨੂੰ ਟੈਕਨੋਲੋਜੀ ਦੇ ਯੂਜ਼, ਸਾਰੇ ਜਿਹੜੇ ਅੱਜ ਕੱਲ੍ਹ ਦੇ ਨਵੇਂ ਫਰੈਂਚਾਈਜ਼ ਸਿਸਟਮ, ਟੈਕਨੋਲੋਜੀ, ਉਹ ਸਾਰੀ ਚੀਜ਼ਾਂ ਦੀ ਨੌਲੇਜ ਚਾਹੀਦੀ। ਜੇ ਤੁਸੀਂ ਦੂਜੇ ਤੋਂ ਤੀਜੇ ਤੇ ਜਾਣਾ, ਉਦੋਂ ਤੱਕ ਤਾਂ ਯੂ ਨੀਡ ਟੂ ਬੀ 100% ਟ੍ਰੇਨਡ। ਸੋ ਤੁਸੀਂ ਇਹ ਵੀ ਦੇਖੋ ਕਿ ਉਹਨਾਂ 'ਚ ਵੀ ਦੋ ਟਾਈਪ ਦੇ ਬੰਦੇ ਜ਼ਿਆਦਾ ਮਿਲੂਗੇ। ਇੱਕ ਤੁਹਾਨੂੰ ਮਿਲੇਗਾ ਜਿਨ੍ਹਾਂ ਕੋਲ ਸਿਰਫ ਇੱਕ ਯੂਨਿਟ ਹੈ, ਫਿਰ ਜਿਨ੍ਹਾਂ ਨੇ ਦੂਜਾ ਤੀਜਾ ਕਰ ਲਿਆ, ਉਹ ਫਿਰ ਲੜੀ ਲਾ ਦਿੰਦੇ। ਫਿਰ ਤਾਂ ਬਸ ਉਹ ਅੱਗੇ ਯੂ ਕੈਨ ਗਰੋ ਲਾਈਕ ਐਨੀਥਿੰਗ, ਕਿਉਂਕਿ ਜਦੋਂ ਤੁਸੀਂ ਉਹਦੀ ਆਪਣਾ ਮਾਸਟਰ ਕਰ ਲਿਆ ਬਿਜ਼ਨਸ ਨੂੰ, ਤੁਸੀਂ ਉਹਦੀ ਚੀਜ਼ ਨੂੰ, ਸਿਸਟਮ ਨੂੰ ਚੰਗੀ ਤਰ੍ਹਾਂ ਸਮਝ ਲਿਆ, ਤੁਸੀਂ ਆਪਣੇ ਪ੍ਰੋਸੀਜਰਸ ਵਿੱਚ ਪਾਤੇ, ਉਹ ਤੋਂ ਬਾਅਦ ਉਹਨੂੰ ਐਕਸਪੈਂਡ ਕਰਨਾ ਮਚ ਫਾਸਟਰ ਹੋ ਜਾਏ। ਚਲੋ, ਥੈਂਕ ਯੂ ਅਮਿਤ ਜੀ, ਪਲੇਜ਼ਰ ਟਾਕਿੰਗ, ਬੜਾ ਮਜ਼ਾ ਆਇਆ। ਤੇ ਨੈਕਸਟ ਟਾਈਮ ਆਪਾਂ ਡੈਫੀਨੇਟਲੀ ਮਲਟੀ ਫੈਮਿਲੀ ਦੇ ਨਾਲ ਜਿਹੜਾ CMHC ਦਾ ਪ੍ਰੋਗਰਾਮ ਹੈਗਾ, ਉਸ ਬਾਰੇ ਵੀ ਗੱਲ ਕਰਾਂਗੇ। ਜਾਣ ਤੋਂ ਪਹਿਲਾਂ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਦੇਖੋ, ਜੇ ਤੁਸੀਂ ਸਾਡਾ ਕੰਟੈਂਟ ਲਾਈਕ ਕਰ ਰਹੇ ਹੋ ਤਾਂ ਤੁਸੀਂ YouTube ਦੇ ਵਿੱਚ ਐਲਗੋਰਿਥਮ ਨੂੰ ਹੈਲਪ ਕਰਨ ਲਈ ਤੁਸੀਂ ਇਹਨੂੰ ਲਾਈਕ ਐਂਡ ਸਬਸਕ੍ਰਾਈਬ ਕਰੋ। ਆਪਣੇ ਕਮੈਂਟਸ ਤੁਸੀਂ ਦਿਓ, ਆਪਣੇ ਫੈਮਿਲੀ ਦੇ ਨਾਲ ਸ਼ੇਅਰ ਕਰੋ। ਸਾਡੀ ਕੋਸ਼ਿਸ਼ ਹੈ ਕਿ ਜਿੰਨੀ ਜ਼ਿਆਦਾ ਤੁਹਾਨੂੰ ਇਸ ਚੀਜ਼ ਦੀ ਅਵੇਅਰਨੈਸ ਦਿੱਤੀ ਜਾਵੇ, ਤਾਂ ਕਿ ਕੋਈ ਬੰਦਾ ਜਿਹੜੇ ਵੀ ਬਿਜ਼ਨਸ ਪੈਂਦਾ ਉਹ ਫੇਲ ਨਾ ਹੋਵੇ। ਉਹ ਬਹੁਤ ਮਿਹਨਤ ਦੇ ਨਾਲ ਬੰਦਾ ਪੈਸਾ ਅਰਨ ਕਰਦਾ ਤੇ ਉਹਨੂੰ ਅੱਗੇ ਵਾਈਜ਼ਲੀ ਇਨਵੈਸਟ ਕਰੇ। ਉਹਦੇ ਵਾਸਤੇ ਸਪੈਸ਼ਲੀ ਬਿਜ਼ਨਸ ਦੀ ਅਸੀਂ ਪਿਛਲੀ ਜਿਹੜੀ ਵੀਡੀਓ ਸੀ ਉਹਨੂੰ ਜ਼ਰੂਰ ਵਾਚ ਕਰੋ। ਅਸੀਂ ਬੜੇ ਕੇਅਰਫੁਲੀ ਜੋ ਆਪਣੀ ਨੌਲੇਜ ਨਾਲ ਤੁਹਾਨੂੰ ਇਨਫੋਰਮ ਕਰ ਸਕਦੇ, ਤੁਹਾਨੂੰ ਗਾਈਡ ਕੀਤਾ ਹੈ। ਸੋ ਇਹਦੇ ਵਿੱਚ ਵੀ ਤੁਹਾਨੂੰ ਇਸ ਚੀਜ਼ ਦਾ ਇਨਫੋਰਮੇਸ਼ਨ ਦਿੱਤੀ ਹੈ। ਤੁਹਾਨੂੰ ਕੋਈ ਵੀ ਕੁਐਸਚਨ ਹੈ ਤੁਸੀਂ ਪੁੱਛ ਸਕਦੇ ਹੋ। ਜ਼ਰੂਰੀ ਨਹੀਂ ਕਿ ਸਾਡੇ ਤੋਂ ਕੋਈ ਤੁਸੀਂ ਪ੍ਰਾਪਰਟੀ ਖਰੀਦਣੀ ਹੈ, ਇਹ ਕੋਈ ਕੰਡੀਸ਼ਨ ਨਹੀਂ ਹੈ। ਜੇ ਤੁਹਾਨੂੰ ਕੋਈ ਕੁਐਸਚਨ ਕੰਸਰਨ ਹੈ ਤਾਂ feel free to ask us anytime and we will love to help you and answer you. Thank you.